ਐਂਡ ਕਾਫੀ ਬੁਰਾ ਹਾਲ ਵੀ ਹੋ ਰਿਹਾ ਸੀਗਾ ਸਾਡੇ ਡਰਾਈਵਿੰਗ ਦਾ। ਹੁਣ ਸਾਰੇ ਮੰਨਦੇ ਆ ਫਰਕ ਪਿਆ ਡਰਾਈਵਿੰਗ। ਕਿੱਦਾਂ ਦੇ ਕੰਮ ਆਉਂਦੇ ਆ, ਸਿਫਾਰਸ਼ਾਂ ਕਿੱਦਾਂ ਦੇ ਆਉਂਦੇ ਆ ਵੀ ਕਦੀ ਕੱਲ ਹੀ ਵੀਜ਼ੇ ਦੀ ਰਿਕੁਐਸਟ ਆਈ ਤੇ ਮੈਂ ਕਿਹਾ ਨੋ, ਇਹਦੇ ਲਈ ਤੁਹਾਨੂੰ MP ਕੋਲ ਜਾਣਾ ਪਊਗਾ, ਰਾਈਟ। ਉੱਥੇ MLA ਤੁਹਾਡੇ ਪਿੰਡ ਵਿੱਚ ਆਉਣ, ਤੁਹਾਡੇ ਫੰਕਸ਼ਨ ਤੇ ਆਉਣ, ਬਹੁਤ ਵੱਡੀ ਚੀਜ਼ ਹੁੰਦੀ ਆ, ਰਾਈਟ। ਇੱਥੇ ਨਿਆਣਿਆਂ ਲਈ ਨਾਟ ਅ ਬਿਗ ਡੀਲ ਐਟ ਆਲ। ਹੁਣ ਕੈਮਰੇ ਦੀਆਂ ਕੰਪਲੇਂਟਸ ਕਿੰਨੀਆਂ ਤੁਹਾਨੂੰ ਸੁਣਨ ਨੂੰ ਆ ਰਹੀਆਂ? ਇਹ 24 ਆਵਰਸ ਨਹੀਂ ਹੋਣੇ ਚਾਹੀਦੇ। ਇਹ ਕਾਫੀ ਇਸ਼ੂ ਸੀਗੇ ਤੇ ਉਹ ਕਹਿੰਦੇ ਸੀਗੇ ਆਪਾਂ ਖਿਲਾਫ ਆ, ਰਾਈਟ। ਸਾਨੂੰ ਉਸ ਲਾਸਟ ਈਅਰ ਉਹ ਡਿਸੀਜਨ ਸਹੀ ਲੱਗੀ ਸੀਗੀ ਕਰਕੇ ਐਕਸਟੋਰਸ਼ਨ ਦਾ ਬਹੁਤ ਵੱਡਾ ਮੁੱਦਾ ਸੀਗਾ ਐਟ ਦੈਟ ਪੁਆਇੰਟ। ਐਂਡ ਆਈ ਵਿਲ ਸੇ ਦਿਸ, ਸ਼ਰਮ ਵਾਲੀ ਗੱਲ ਇਹ ਆ ਕਿ ਸਾਡੇ ਕਮਿਊਨਿਟੀ ਦੇ ਬੰਦੇ ਫੜ ਬਹੁਤ ਜ਼ਿਆਦਾ ਯੂ ਨੋ, ਆਪਾਂ ਜਾਂਦੇ ਵੀ ਆ ਬਾਹਰ ਐਂਡ ਪੀਪਲ ਫੀਲ ਕਰਦੇ ਆ ਕਿ ਪੁਲਿਸ ਆਪਣਾ ਕੰਮ ਕਰਦੀ ਆ। ਲਾਈਕ ਆਈ ਡੋਨਟ ਗੈਟ ਕੰਪਲੇਂਟਸ ਅਬਾਊਟ ਦ ਪੁਲਿਸ। ਸਤਿ ਸ਼੍ਰੀ ਅਕਾਲ ਜੀ, ਸਿੱਧੀ ਗੱਲਬਾਤ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੇਰੇ ਨਾਲ ਸਾਡੇ ਸਟੂਡੀਓ ਦੇ ਵਿੱਚ ਜਿਹੜੇ ਗੈਸਟ ਆਏ ਨੇ ਬਰੈਂਪਟਨ ਦੇ ਵਿੱਚ, ਉਹਨਾਂ ਨੂੰ ਕਿਸੇ ਇੰਟਰੋਡਕਸ਼ਨ ਦੀ ਲੋੜ ਨਹੀਂ। ਇੱਥੋਂ ਦੀ ਸਿਆਸਤ ਦੇ ਵਿੱਚ ਬਹੁਤ ਹੀ ਵੱਡਾ ਨਾਮ ਤੇ ਬਹੁਤ ਹੀ ਨਰਮ ਸੁਭਾਅ ਦੇ ਸਾਡੇ ਆਪਣੇ ਮੇਰਾ ਛੋਟਾ ਵੀਰ ਤੇ ਸਾਡੇ ਸ਼ਹਿਰ ਦਾ ਡਿਪਟੀ ਮੇਅਰ ਹਰਕੀਰਤ ਸਿੰਘ ਸਾਡੇ ਸਟੂਡੀਓ ਨੇ। ਹਰਕੀਰਤ ਜੀ, ਸਵਾਗਤ ਹੈ। ਥੈਂਕ ਯੂ ਤੁਹਾਨੂੰ ਤੇ ਸਾਰੇ ਜਿਹੜੇ ਦਰਸ਼ਕ ਦੇਖਦੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਹੀ ਕਿਹਾ ਵੀ ਲਾਈਕ ਬਹੁਤ ਸੌਫਟ ਸਪੋਕਨ ਨਰਮ ਸੁਭਾਅ ਦੇ ਸਾਡੇ ਲੀਡਰ? ਤੁਸੀਂ ਜ਼ਿਆਦਾ ਕੰਪਲੀਮੈਂਟ ਦੇਤੀ, ਬਟ ਯੂ ਨੋ ਇਹ ਪੋਲੀਟਿਕਸ ਵਿੱਚ ਇੱਦਾਂ, ਯੂ ਨੋ, ਜਦੋਂ ਮੈਂ ਯੰਗ ਸੀਗਾ ਨਾ, ਆਈ ਡੈਫੀਨਿਟਲੀ ਵਾਸਨਟ ਲਾਈਕ ਦਿਸ, ਪਰ ਯੂ ਨੋ ਸਿੱਖਿਆ ਆ ਹਾਊ ਟੂ ਬੀ ਕੂਲ, ਕਾਮ, ਹੈ ਨਾ। ਤੁਸੀਂ ਇੰਨਾ ਕੁਛ ਇੰਨੇ ਮੁੱਦਿਆਂ ਦੇ ਨਾਲ ਡੀਲ ਕਰਦੇ ਆ, ਨਿਕਲਦੇ ਤਾਂ ਹੀ ਆ ਜੇ ਤੁਸੀਂ ਕੂਲ ਰਹੋ, ਕਾਮ ਰਹੋ, ਰਾਈਟ। ਤੇ ਸੋ ਇਸ ਕਰਕੇ ਆਪਾਂ you know, how's the life? It is very rewarding. ਹੈ ਨਾ, ਜਿਹੜੀ ਪਬਲਿਕ ਸਰਵਿਸ ਆ ਬਹੁਤ ਰਿਵਾਰਡਿੰਗ ਹੁੰਦੀ ਆ, ਬਟ ਵਰਕਲੋਡ ਕਾਫੀ ਆ। there's no denying that. Brampton ਮਸ਼ਹੂਰ ਬਹੁਤ ਆ ਦੁਨੀਆ ਪਰ, global city, global village, true global village, but and ਮੁੱਦੇ ਵੀ ਇੱਦਾਂ ਦੇ ਆ ਜਿਹੜੇ ਕਹਿ ਲਓ ਹੋਰ ਸ਼ਹਿਰ ਬਰੈਂਪਟਨ ਦੇ ਵਿੱਚ ਇੱਦਾਂ ਦੇ ਮੁੱਦੇ ਫੇਸ ਨਹੀਂ ਕਰਦੇ, but you know it's going well overall. ਪੋਲੀਟਿਕਸ ਦੇ ਵਿੱਚ ਆਏ ਪਹਿਲੋਂ ਤੁਸੀਂ ਟੀਚਰ ਸੀਗੇ, ਕਿੱਦਾਂ ਆਪਣੇ ਆਪ ਨੂੰ ਐਡਮਾਇਰ ਕੀਤਾ, ਕਿਹਨੇ ਐਡਮਾਇਰ ਕੀਤਾ, ਕਿੱਦਾਂ ਮਤਲਬ ਇੱਧਰ ਨੂੰ ਆਉਣਾ ਕਿੱਦਾਂ ਹੋਇਆ? ਸੋ ਮੇਰਾ ਜਨਮ ਹੋਇਆ ਸੀਗਾ ਕੈਂਬਰਿਜ, ontario। ਜਦੋਂ ਆਪਾਂ ਸੀਗੇ ਉੱਥੇ ਮੇਬੀ 100-150 ਫੈਮਲੀਆਂ ਹੋਣੀਆਂ ਪੰਜਾਬੀ ਬੈਕਗਰਾਊਂਡ ਦੀਆਂ ਜੀ। ਅਤੇ ਆਪਾਂ ਹਮੇਸ਼ਾ ਗੁਰੂ ਘਰ ਦੇ ਨਾਲ ਉੱਥੇ ਜੁੜੇ ਸੀਗੇ ਕਰਕੇ ਉੱਥੇ ਇੱਦਾਂ ਸੀਗਾ ਐਵਰੀ ਸੰਡੇ, ਭਾਵੇਂ ਤੁਸੀਂ ਕਹਿ ਲਓ ਰਿਲੀਜੀਅਸ ਹੋਵੋ ਨਾ ਹੋਵੋ, ਸਾਰਿਆਂ ਨੇ ਗੁਰਦੁਆਰੇ ਪਹੁੰਚਣਾ ਹੀ ਪਹੁੰਚਣਾ, ਰਾਈਟ। ਅਤੇ ਉਦੋਂ ਹਰੇਕ ਪਰਿਵਾਰ ਜਿਹੜਾ ਸੀਗਾ ਇੱਕ ਦੂਜੇ ਨਾਲ ਮਿਲਦਾ ਸੀਗਾ। ਜੇ ਮਾਲ ਦੇ ਵਿੱਚ ਕਿਸੇ ਨੇ ਮਿਲ ਜਾਣਾ, ਸਤਿ ਸ਼੍ਰੀ ਅਕਾਲ ਬੁਲਾਉਣੀ, ਰਾਈਟ, ਹਾਲ ਚਾਲ ਪੁੱਛਣਾ, ਉਹ ਕਹਿ ਲਓ ਕਲਚਰ ਹੁਣ ਨਹੀਂ ਰਿਹਾ ਕਰਕੇ ਬਰੈਂਪਟਨ ਵੀ ਬਹੁਤ ਜ਼ਿਆਦਾ ਵੱਡਾ ਆ, ਉੱਧਰ ਵੀ ਨਹੀਂ ਰਿਹਾ ਇੱਦਾਂ ਕਰਕੇ ਉੱਥੇ ਵੀ ਪਰਿਵਾਰ ਬਹੁਤ ਆ ਗਏ ਹੁਣ, ਕੈਂਬਰਿਜ, ਕਿਚਨਰ, ਵਾਟਰਲੂ। ਜਦੋਂ ਥੋੜ੍ਹੇ ਹੋਈ ਉਦੋਂ ਪਿਆਰ ਜ਼ਿਆਦਾ ਹੁੰਦਾ, ਜਦੋਂ ਜ਼ਿਆਦਾ ਹੋਈ ਫਿਰ ਲੜਨ ਲੱਗ ਜਾਂਦੇ ਆ। ਐਗਜ਼ੈਕਟ, ਉਹ ਸਾਡੇ ਸਾਰੇ ਹਾਲੇ ਵੀ ਆਪਾਂ ਸਾਰੇ ਇਨ ਟੱਚ ਹੈਗੇ ਆ। ਐਂਡ ਸੋ ਆਪਾਂ ਉੱਥੇ ਗਰੋ ਅਪ ਹੋਏ ਆ ਅਤੇ ਆਪਾਂ ਲੋਕਲੀ ਸਾਡੇ ਫਾਦਰ ਸਾਹਿਬ ਉੱਥੇ ਪ੍ਰਧਾਨ ਵੀ ਰਹੇ ਆ ਉੱਥੇ ਕੈਂਬਰਿਜ ਗੁਰੂ ਘਰ, ਸੋ ਕਮਿਊਨਿਟੀ ਦੇ ਵਿੱਚ ਐਕਟਿਵ ਸੀਗੇ। ਫਿਰ ਲੇਟਰ ਔਨ ਮੰਮੀ ਨੇ ਬਿਜ਼ਨਸ ਸ਼ੁਰੂ ਕਰ ਲਿਆ ਸੀਗਾ, ਸੋ ਉਹਦੇ ਵਿੱਚ ਉਹ ਕਾਫੀ ਕਾਮਯਾਬ ਹੋਏ। ਫਿਰ ਡੈਡੀ ਸਾਡੇ ਉਹਨਾਂ ਨਾਲ ਲੱਗੇ ਸੀਗੇ। ਐਂਡ ਦੈਨ ਮੈਨੂੰ ਉਹ ਵੀ ਹਮੇਸ਼ਾ ਦਰਦ ਸੀਗਾ ਸਾਡੇ ਕਮਿਊਨਿਟੀ ਦਾ, ਖਾਸ ਕਰਕੇ ਪੰਜਾਬੀ ਕਮਿਊਨਿਟੀ ਦਾ। ਸੋ ਆਪਾਂ ਇਨਵੋਲਵਡ ਰਹੇ, ਯੂਨੀਵਰਸਿਟੀ ਟਾਈਮ ਵੀ ਕਾਫੀ ਐਕਟਿਵ ਰਹੇ। ਐਂਡ ਦੈਨ ਫਿਰ ਨਾਲ ਦੀ ਨਾਲ ਪੜ੍ਹਦੇ ਨੇ। ਐਂਡ ਫਿਰ ਜਦੋਂ ਮੌਕਾ ਆਇਆ ਟਰਸਟੀ ਵਾਸਤੇ, ਮੈਂ ਉਦੋਂ ਜਗਮੀਤ ਦੇ ਭਰਾ ਦੇ ਨਾਲ ਲੜਿਆ ਸੀਗਾ ਇਲੈਕਸ਼ਨ। ਅਨਫੋਰਚੂਨੇਟਲੀ ਉਹ ਹਾਰ ਗਏ ਸੀਗੇ, ਆਪਾਂ ਜਿੱਤ ਗਏ ਸੀਗੇ, ਪਰ ਸਾਡੀ ਫਰੈਂਡਸ਼ਿਪ 'ਤੇ ਨਹੀਂ ਕੋਈ ਇਫੈਕਟ ਹੋਇਆ, ਸਾਡੀ ਵਧੀਆ ਅੰਡਰਸਟੈਂਡਿੰਗ ਆ। ਐਂਡ ਫਿਰ ਉਦੋਂ ਮੇਰੀ ਕਹਿ ਲਓ ਪੋਲੀਟਿਕਸ ਵਿੱਚ ਕਰੀਅਰ ਉਦੋਂ ਸ਼ੁਰੂ ਹੋਈ ਆ। ਓਕੇ, ਪੋਲੀਟਿਕਸ ਨੂੰ ਇੱਕ ਸੈਕਿੰਡ ਲਈ ਆਪਾਂ ਪੌਜ਼ ਰੱਖਦੇ ਹਾਂ, ਕਿਉਂਕਿ ਤੁਸੀਂ ਦੇਖਿਆ ਹੋਣਾ ਜਦੋਂ ਹਰਕੀਰਤ ਨੇ ਗੱਲ ਕੀਤੀ ਵੀ ਮੇਰੇ ਮੰਮੀ ਨੇ ਬਿਜ਼ਨਸ ਸ਼ੁਰੂ ਕਰ ਲਿਆ, ਫਿਰ ਥੋੜ੍ਹਾ ਜਿਹਾ ਹਰਕੀਰਤ ਹੱਸਿਆ। ਦੇਖਣ ਵਾਲੇ ਸੋਚਦੇ ਹੋਣਗੇ ਵੀ ਬਿਜ਼ਨਸ ਸ਼ੁਰੂ ਕੀਤਾ, ਪਰ ਹਰਕੀਰਤ ਕਿਉਂ ਹੱਸਿਆ? ਹਰਕੀਰਤ ਤਾਂ ਹੱਸਿਆ ਕਿਉਂਕਿ
ਕਿ ਹਰਕੀਰਤ ਛੋਟਾ ਹੁੰਦਾ ਆਪਣੀ ਮੰਮੀ ਦੇ ਲਈ ਮਾਡਲਿੰਗ ਕਰਦਾ ਰਿਹਾ ਕਿਉਂਕਿ ਇਹਨਾਂ ਦੇ ਮਦਰ ਇਹਨਾਂ ਦੇ ਫਾਦਰ ਆਈ ਥਿੰਕ ਲਾਸਟ 30 ਈਅਰ ਤੋਂ ਲਾਸਟ 30 ਈਅਰ ਤੋਂ ਬਿਜ਼ਨਸ ਕਰਦੇ ਨੇ। ਮੈਨੂੰ ਵੀ ਥੋੜ੍ਹਾ ਬਹੁਤਾ ਪਤਲਾ ਉਹਨਾਂ ਨੇ ਕੀਤਾ ਆ। ਸੋ ਹਰਕੀਰਤ ਉਦੋਂ ਜਦੋਂ ਇੱਥੋਂ ਦੇ ਲੋਕਲ ਟੀਵੀ ਦੇ ਉੱਤੇ ਫੋਟੋ ਦਿਖਾਉਣੀ ਜਾਂ ਉਹਦੇ ਵਿੱਚ ਇਹਨਾਂ ਨੇ ਥੋੜ੍ਹਾ ਜਿਹਾ ਐਕਟ ਕੀਤਾ, ਉਦੋਂ ਦੇ ਕੈਮਰੇ ਤੋਂ ਸ਼ਾਈ ਨਹੀਂ ਹੈਗੇ। ਉਹਦੇ ਵਿੱਚ ਲਿਸਨ ਸਾਡੇ ਮੰਮੀ ਪਰ ਬਹੁਤ ਸਾਰੇ ਲੋਕਾਂ ਨੂੰ ਮੈਨੂੰ ਲੱਗਦਾ ਹੁਣ ਜੇ ਜਾ ਕੇ ਪਤਾ ਲੱਗਾ, ਹਾਲੇ ਬਹੁਤਿਆਂ ਨੂੰ ਪਤਾ ਨਹੀਂ। You're absolutely right। ਮੈਂ ਦੇਖੋ ਤਾਂ ਬਿਜ਼ਨਸ ਦਾ ਨਾਂ ਨਹੀਂ ਲਿਆ ਹਾਲੇ ਵੀ, ਮੈਂ ਨਹੀਂ ਮੈਂ ਲੈਂਦਾ। ਮੇਰੇ ਮੰਮੀ ਦਾ ਨਾਂ ਸਤਵੰਤ ਕੌਰ ਟਾਕਾ, ਡੈਡੀ ਦਾ ਨਾਂ ਸਰਜੀਤ ਸਿੰਘ ਟਾਕਾ। ਸੋ ਹਰਬਲ ਲਾਈਫ ਦੇ ਵਿੱਚ ਉਹਨੇ ਕਾਫੀ ਕੰਮ ਕੀਤਾ। ਐਡ ਵੀ ਉਹਨਾਂ ਦੀ ਬਹੁਤ ਚੱਲਦੀ ਸੀ, ਰਾਈਟ। ਐਂਡ ਪਰ ਮੈਂ ਕਈ ਗੱਲਾਂ ਮੰਮੀ ਤੋਂ ਸਿੱਖੀਆਂ, ਲਾਈਕ ਉਹ ਫੋਨ ਹਮੇਸ਼ਾ ਆਪਣਾ ਚੱਕਦੇ ਸੀਗੇ, ਪਰਸਨਲ ਨੰਬਰ ਦਿੰਦੇ ਸੀਗੇ ਆਪਣੀ ਐਡ ਦੇ ਵਿੱਚ। ਅਤੇ ਜਿਹੜਾ ਮੁੰਡਾ ਸੀਗਾ ਬੀਚ 'ਤੇ ਜਿਹੜਾ ਮਾਡਲਿੰਗ ਕਰਦਾ ਸੀਗਾ, ਉਹ ਤੁਹਾਡੇ ਸਾਹਮਣੇ ਹੁਣ ਡੈਪਟੀ ਮੇਅਰ ਦੇ ਰੂਪ ਦੇ ਵਿੱਚ ਆ ਗਿਆ। ਐਂਡ ਸੋ ਉਹ ਕਾਫੀ ਉਹਨਾਂ ਦੀ ਐਡ ਚੱਲਦੀ ਸੀ ਟੀ ਵੀ 'ਤੇ ਵੀ। ਇੱਕ ਵਾਰੀ ਉਹ ਉਹਨੀ ਵੈਂਕੂਵਰ ਜਾਂਦੇ ਰਹਿਣਾ, ਪਰ ਉਹਨਾਂ ਦੇ ਵਿੱਚ ਕਹਿ ਲਓ ਇੰਗਲਿਸ਼ ਵਿੱਚ ਜਿਹੜਾ ਹਾਸਲ ਸੀਗਾ, ਜਿਹੜਾ ਉਹਨਾਂ ਦਾ ਬਿਜ਼ਨਸ ਦੇ ਵਿੱਚ ਉਹਨੇ ਜਿੰਨਾ ਐਫਰਟ ਪਾਇਆ, ਉਹ ਕਾਫੀ ਐਡਮਰੇਬਲ ਸੀਗਾ। ਉਹਨੇ ਕੈਂਬਰਿਜ ਤੋਂ ਰੈਕਸਡੇਲ ਜਾਣਾ, ਡੋਰ ਟੂ ਡੋਰ ਜਾਣਾ। ਆਪਾਂ ਫਲਾਇਰ ਕਿੰਨੇ ਵੰਡੇ ਮੰਮੀ ਦੇ, ਰਾਈਟ। ਉਹਨੇ ਸਾਨੂੰ ਕਿਸੇ ਦੇ ਘਰ ਜਾਣਾ, ਆਪਾਂ ਨਾਲ ਦੀ ਸਟਰੀਟਾਂ 'ਤੇ ਫਲਾਇਰ ਵੰਡਣੇ। ਐਂਡ ਮੰਮੀ ਨੇ ਮਿਹਨਤ ਬਹੁਤ ਕੀਤੀ। ਔਰ ਮੈਨੂੰ ਲੱਗਦਾ ਪਹਿਲੇ ਪੇਰੈਂਟਸ ਆ ਜਿਹੜੇ ਆਪਣੇ ਬੱਚੇ ਦੀ ਪੋਲੀਟਿਕਸ ਲਾਈਫ 'ਚ ਬਣਨ ਤੋਂ ਬਾਅਦ 'ਚ ਵੀ ਕੋਈ ਇਨਵੋਲਵਮੈਂਟ ਨਹੀਂ, ਕਿਤੇ ਕੋਈ ਪ੍ਰਧਾਨਗੀ ਨਹੀਂ, ਕੁਛ ਨਹੀਂ। ਹਾਲਾਂਕਿ ਉਹ ਕੈਂਬਰਿਜ ਗੁਰਦੁਆਰੇ ਦੇ ਪ੍ਰਧਾਨ ਰਹੇ ਆ, ਬੰਦੇ ਦੇ ਅੰਦਰ ਕਿਤੇ ਨਾ ਕਿਤੇ ਹੁੰਦਾ। ਆਈ ਨੈਵਰ ਐਵਰ ਸੀਨ ਵੀ ਕਿਤੇ ਵੀ ਉਹ ਇਨਵੋਲਵ ਹੁੰਦੇ ਜਾਂ ਕਾਲ, ਮੈਨੂੰ ਨਹੀਂ ਪਤਾ ਕਿਤੇ ਆਫ ਰੈਕਡ ਕਾਲਸ ਆਉਂਦੀਆਂ ਹੋਣਗੀਆਂ, ਤੁਹਾਨੂੰ ਕਹਿੰਦੇ ਹੋਣਗੇ, ਬਟ ਮੈਂ ਕਦੀ ਦੇਖਿਆ ਨਹੀਂ। ਉਹਨਾਂ ਇੱਕ ਜਿੱਦਾਂ ਮੇਰੇ ਜਿਹੜੇ ਦਾਦਾ ਜੀ ਦੇ ਕਹਿ ਲਓ ਜਿੱਦਾਂ ਸੁਭਾਅ ਸੀਗਾ, ਉੱਦਾਂ ਡੈਡੀ ਦਾ ਵੀ ਆ। ਉਹਨਾਂ ਨੂੰ ਬਸ ਪਰਿਵਾਰ ਦਾ ਆ ਅਤੇ ਮਿਹਨਤ ਕਰੋ। ਉਹ ਥੋੜ੍ਹੇ ਜਿਹੇ ਕਈ ਵਾਰੀ ਕਨਫਿਊਜ਼ ਹੋ ਜਾਂਦੇ ਸਾਰੇ, ਮੈਂ ਕਿੱਦਾਂ ਪੋਲੀਟਿਕਸ ਵਿੱਚ ਆ ਗਿਆ। ਮੇਰੇ ਜਿਹੜੇ ਦਾਦਾ ਜੀ ਸੀਗੇ ਬਹੁਤ ਹਾਰਡ ਵਰਕਿੰਗ ਸੀਗੇ। ਉਹ 54 ਦੇ ਵਿੱਚ ਇੰਗਲੈਂਡ ਆ ਗਏ ਸੀਗੇ, 90। ਸੋ ਆਪਾਂ ਐਕਚੁਅਲੀ ਓਰੀਜਨਲੀ ਇੰਗਲੈਂਡ ਤੋਂ ਆ। ਐਂਡ ਉਹਨੀ ਫਾਊਂਡਰੀਆਂ ਵਿੱਚ ਕੰਮ ਕੀਤਾ। ਉਹ ਬਹੁਤ ਔਖਾ ਕੰਮ ਸੀਗਾ, ਅਤੇ ਮੇਰਾ ਵੀ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਐਂਡ ਉਹਨਾਂ ਨੂੰ ਬਸ ਸੀਗਾ ਮੇਰੇ ਪਰਿਵਾਰ ਦਾ ਮਿਲੋ ਵਰਤੋ, ਮਿਹਨਤ ਕਰੋ, ਰਾਈਟ। ਇਹ ਚੀਜ਼ਾਂ ਇੰਪੋਰਟੈਂਟ ਆ। ਸਾਡੇ ਫਾਦਰ ਸਾਹਿਬ ਵੀ ਇੱਦਾਂ ਆ। ਅਤੇ ਮੈਨੂੰ ਪਹਿਲਾਂ ਥੋੜ੍ਹਾ ਜਿਹਾ ਔਖਾ ਲੱਗਦਾ ਸੀਗਾ ਕਰਕੇ ਸਾਨੂੰ ਡੋਰ ਨੌਕਿੰਗ ਬਹੁਤ ਕਰਨੀ ਪਈ। ਕਈਆਂ ਕੋਲ ਐਡਵਾਂਟੇਜ ਹੁੰਦਾ ਆ ਕਿ ਉਹਨਾਂ ਦੇ ਮੰਮੀ ਡੈਡੀ ਐਕਟਿਵ ਆ, ਜਾਂ ਨਾਲੇ ਕੈਂਪੇਨਾਂ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੇ ਆ ਬਾਅਦ 'ਚ ਵੀ, ਹੈ ਨਾ। ਪਰ ਹੁਣ ਮੈਨੂੰ ਮੇਰੀ ਐਡਵਾਂਟੇਜ ਲੱਗਦੀ ਆ ਕਰਕੇ ਮੇਰੇ ਹੁਣ ਡਾਇਰੈਕਟ ਲਿੰਕ ਆ ਸਾਰਿਆਂ ਨਾਲ, ਭਾਵੇਂ ਆਪਾਂ ਗੱਲ ਕਰਦੇ ਆ ਜਵਾਕਾਂ ਨਾਲ, ਵਾਲੰਟੀਅਰਸ ਦੇ ਨਾਲ, ਜਾਂ ਆਪਾਂ ਸੀਨੀਅਰਸ ਨਾਲ 80 years old ਜਿਹੜੇ ਬੰਦੇ ਉਹਨਾਂ ਨਾਲ ਵੀ ਡਾਇਰੈਕਟ ਲਿੰਕ। ਹਾਲਾਂਕਿ ਜਦੋਂ ਤੁਸੀਂ ਸਿਆਸਤ ਸ਼ੁਰੂ ਕੀਤੀ, ਤੁਹਾਡੇ ਪੇਰੈਂਟਸ ਦਾ ਬਹੁਤ ਵੱਡਾ ਨਾਮ ਸੀਗਾ, ਤੁਸੀਂ ਉਹ ਯੂਜ਼ ਨਹੀਂ ਕੀਤਾ। ਦੈਟਸ ਅ ਗੁੱਡ ਥਿੰਗ। ਸੋ ਫੈਮਲੀ ਬੈਲੈਂਸ ਟਾਈਮ ਦੇ ਹੋ ਜਾਂਦਾ। ਹੁਣ ਤੁਹਾਡੇ ਬੱਚੇ ਵੀ ਆ 2। ਹੁਣ ਮੰਮੀ ਡੈਡੀ ਦੀ ਸਪੋਰਟ ਬਹੁਤ ਆ। ਅਦਰਵਾਈਜ਼ ਆਲ ਬੀ ਆਨੈਸਟ ਪੋਸੀਬਲ ਨਹੀਂ ਹੋਣਾ ਸੀਗਾ। ਮੰਮੀ ਡੈਡੀ ਨੇ ਬਹੁਤ ਸਾਥ ਦਿੱਤਾ। ਹੁਣ ਜਿੱਦਾਂ ਰਿਟਾਇਰਮੈਂਟ ਏਜ 'ਤੇ ਆ ਗਏ, ਅਤੇ ਵਾਈਫ ਵੀ ਪੂਰੀ ਸਪੋਰਟ ਕਰਦੀ ਆ। ਲੋਟ ਆਫ ਕ੍ਰੈਡਿਟ ਟੂ ਹਰ ਕਰਕੇ ਕਈ ਵਾਰੀ ਉਹਨੂੰ ਵੀਕਐਂਡ 'ਤੇ ਇਕੱਲੀ ਹੋਣਾ ਪੈਂਦਾ, ਅਤੇ ਕਦੀ ਕੰਪਲੇਨ ਨਹੀਂ ਕਰਦੀ, ਟੂ ਬੀ ਆਨੈਸਟ। ਮੇਬੀ ਆਈ ਨੈਵਰ ਸੈਡ ਇਟ ਟੂ ਹਰ ਫੇਸ, ਪਰ ਚਲੋ ਆਪਾਂ ਪੋਡਕਾਸਟ ਦੇ ਵਿੱਚ ਪੋਡਕਾਸਟ ਹੁੰਦੇ ਐਕਨੋਲੇਜ ਕਰ ਲੈਂਦੇ ਆ, ਅਤੇ ਮੇਬੀ ਤੁਸੀਂ ਉਹਨੂੰ ਦੱਸ ਸਕਦੇ ਆ ਮੈਂ ਇੱਦਾਂ ਕਿਹਾ ਸੀਗਾ। ਪਰ ਜਿੱਦਾਂ ਮੈਨੀ ਵੀਕਐਂਡਸ ਮੈਂ ਅਰਲੀ ਚੱਲ ਜਾਂਦਾ, ਅਤੇ ਇਟਸ ਨਾਟ ਈਜ਼ੀ ਕਰਕੇ ਸਾਡੇ ਨਿਆਣੇ ਵੀ ਯੰਗ ਆ, 2 years and 4 years, ਰਾਈਟ। ਸੋ ਪਰ ਉਹਦੀ ਵੀ ਕਾਫੀ ਸਪੋਰਟ ਹੈਗੀ ਆ। ਸੋ ਕਹਿ ਲਓ ਇੱਕ ਫੈਮਿਲੀ ਯੂਨਿਟ ਆ, ਫੈਮਿਲੀ ਆਪਰੇਸ਼ਨ ਆ, ਪਰ ਉਹ ਮੂਹਰੇ ਨਹੀਂ ਆਉਂਦੇ, ਪਰ ਉਹ ਘਰ ਜਿਹੜਾ ਸਾਰਾ ਕੁਛ ਉਹੀ ਹੈਂਡਲ ਕਰਦਾ। ਚਾਹਾਂ ਬਣਾਉਣੀਆਂ ਘਰ ਜਿੰਨੇ ਬੰਦੇ ਆਉਂਦੇ ਆ। ਅੱਛਾ, ਆਪਾਂ ਸਿਆਸਤ ਦੀ ਵੀ ਥੋੜ੍ਹੀ ਜਿਹੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਤੁਸੀਂ ਬਹੁਤ ਵਧੀਆ ਕੰਮ ਜਿਹੜਾ ਕੀਤਾ, ਮੈਂ ਉਹਦੀ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦਾ। ਮੈਂ ਦੇਖਣ ਵਾਲਿਆਂ ਨੂੰ ਦੱਸਦਾ, ਕਿਉਂਕਿ ਆਪਾਂ ਬਰੈਂਪਟਨ 'ਚ ਰਹਿੰਦੇ ਹਾਂ, ਤੁਹਾਨੂੰ ਵੀ ਪਤਾ, ਮੈਂ ਵੀ ਥੋੜ੍ਹਾ ਬਹੁਤਾ ਇਨਵੋਲਵ ਹਾਂ। ਮੈਂ ਵੀ ਜਿੰਨਾ ਕੁ ਇਨਵੋਲਵ ਹਾਂ, ਜੇ ਕਿਸੇ ਤੋਂ ਐਡਮਾਇਰ ਹੋਇਆ, ਕਿਸੇ ਤੋਂ ਜਦੋਂ ਮੈਂ ਵੀ ਸਲਾਹ ਲੈਣਾ, ਕਿਸੇ ਨੂੰ ਕੰਮ ਕਹਿੰਦਾ, ਤਾਂ ਇਹੀ ਬੰਦਾ ਆ। ਤੁਸੀਂ ਮੈਨੂੰ ਕਾਲ ਨਾ ਕਰੇ, ਸਿੱਧੀ ਵੀ ਕਰਿਆ ਕਰੋ, ਇੱਧਰ ਕਾਲ ਹੈ ਨਾ। ਸੋ ਨਿਵਾਸ ਤੁਸੀਂ ਸ਼ੁਰੂ ਕੀਤਾ, ਉਹਦੇ ਲਈ ਪਹਿਲੋਂ ਤਾਂ ਤੁਹਾਡਾ ਥੈਂਕ ਯੂ।
ਹੈਟਸ ਆਫ, ਬਹੁਤ ਵਧੀਆ ਕੰਮ। ਮੈਂ ਚਾਹੁੰਦਾ ਜਿਨ੍ਹਾਂ ਨੂੰ ਨਹੀਂ ਹਲੇ ਤੱਕ ਪਤਾ, ਥੋੜ੍ਹਾ ਜਿਹਾ ਨਿਵਾਸ ਦਾ ਆਪਾਂ ਲੌਂਗ ਟਰਮ ਕੇਅਰ ਦਾ ਥੋੜ੍ਹਾ ਜਿਹਾ ਦੱਸੀਏ ਜਿਨ੍ਹਾਂ ਨੂੰ ਨਹੀਂ ਪਤਾ। ਸੋ ਜਦੋਂ ਹੈ ਨਾ ਆਪਾਂ ਸ਼ੁਰੂ ਹੋਏ 6 years ago ਸਿਟੀ ਕਾਉਂਸਲ ਦੇ ਵਿੱਚ, ਕੋਵਿਡ ਦੇ ਵਿੱਚ ਤੁਹਾਨੂੰ ਪਤਾ ਲੌਂਗ ਟਰਮ ਕੇਅਰ ਹੋਮਸ ਦੇ ਵਿੱਚ ਬਹੁਤ ਇਸ਼ੂ ਰਿਹਾ ਬਹੁਤ, ਅਤੇ ਮੈਨੂੰ ਮੌਕਾ ਮਿਲਿਆ। ਮੇਰੇ ਐਕਚੁਅਲੀ ਜਿਹੜੇ ਵਾਈਫ ਦੇ ਬ੍ਰਦਰ ਆ ਉਹਨੀ ਮਿਲੀਟਰੀ ਦੇ ਵਿੱਚ ਸਰਵ ਕਰਦੇ ਆ, ਉਹ ਆਪ ਲੌਂਗ ਟਰਮ ਕੇਅਰ ਹੋਮਸ ਦੇ ਵਿੱਚ ਪਹੁੰਚੇ ਸੀਗੇ ਕੋਵਿਡ ਦੇ ਵਿੱਚ, ਅਤੇ ਉਹਨੇ ਵੀ ਦੱਸਿਆ ਬਰੈਂਪਟਨ ਦੇ ਲੌਂਗ ਟਰਮ ਕੇਅਰ ਹੋਮ ਦੇ ਵਿੱਚ ਕਿੰਨਾ ਬੁਰਾ ਹਾਲ ਸੀਗਾ, ਰਾਈਟ। ਅਤੇ ਚਲੋ ਹੁਣ ਗਵਰਨਮੈਂਟ ਨੇ ਸਪੋਰਟ ਵੀ ਕੀਤਾ, ਪਰ ਜਦੋਂ ਮੈਂ ਵਿਜ਼ਿਟ ਕਰਦਾ ਸੀਗਾ ਮੈਂ ਦੇਖਦਾ ਸੀਗਾ ਜਿੱਦਾਂ ਇੱਕ ਪਾਰਟ ਦੇ ਵਿੱਚ ਅਰਾਊਂਡ 32 ਬੈਡਸ ਹੁੰਦੇ ਨਾ, ਇੱਕ ਅੱਧਾ ਸਾਡੇ ਪੰਜਾਬੀ ਕਮਿਊਨਿਟੀ ਦਾ ਸੀਨੀਅਰ ਹੁੰਦਾ ਸੀਗਾ, ਅਤੇ ਉਹ ਐਨ ਸਾਈਡ 'ਤੇ ਹੋਣਾ, ਉਹ ਗੇਜਡ ਨਹੀਂ, ਉਹ ਹੁੰਦਾ ਲਾਈਕ ਉਹ ਪ੍ਰੋਗਰਾਮਿੰਗ ਦੇ ਵਿੱਚ ਉਹਨਾਂ ਦੀ ਕੋਈ ਰਿਲੇਸ਼ਨ ਨਹੀਂ ਸੀਗੀ ਕਰਕੇ ਉਹ ਲੈਂਗੁਏਜ ਬੈਰੀਅਰ ਫੂਡ ਦਾ, ਰਾਈਟ। ਪਰ ਮੈਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਸੀਗੇ, ਈਵਨ ਉਹਨੂੰ ਪਤਾ ਵੀ ਨਹੀਂ ਸੀਗਾ ਮੈਂ ਕੌਣ ਆ, ਕਿ ਸਾਡਾ ਕੋਈ ਪੰਜਾਬੀ ਬੰਦਾ ਆਇਆ, ਸਰਦਾਰ ਬੰਦਾ ਆਇਆ, ਰਾਈਟ। ਐਂਡ ਫਿਰ ਮੈਂ ਦੇਖਿਆ ਇਹ ਪੈਟਰਨ ਕਾਫੀ ਸੀਗਾ, ਐਂਡ ਦੈਨ ਮੈਂ ਪੁੱਛਿਆ, ਅਤੇ ਉਹ ਫਿਰ ਜਦੋਂ ਮੈਂ ਉਹਨਾਂ ਨਾਲ ਗੱਲ ਕਰਦਾ ਸੀਗਾ ਉਹ ਕਹਿੰਦੇ ਸੀਗੇ ਨਾ ਇਹਨਾਂ ਨੂੰ ਸਮਝ ਲੱਗਦੀ ਆ ਕੁਛ, ਆਬਵੀਅਸਲੀ ਜਿਹੜੇ ਸਪਿਰਿਚੁਅਲ ਕੇਅਰ ਆ, ਧਾਰਮਿਕ ਕੇਅਰ ਆ, ਉਹ ਵੀ ਉਹਨਾਂ ਨਾਲ ਕੋਈ ਕਨੈਕਸ਼ਨ ਨਹੀਂ, ਰਾਈਟ। ਅਤੇ ਖਾਣੇ ਦੀ ਬਹੁਤ ਕੰਪਲੇਂਟ ਸੀਗੀ। ਹੁਣ ਮੈਂ ਤਾਂ ਪੀਨਟ ਬਟਰ ਐਂਡ ਜੈਲੀ ਸੈਂਡਵਿਚ ਪਸੰਦ ਵੀ ਕਰਦਾ, ਮੈਂ ਤਾਂ ਖਾ ਲੂੰਗਾ, ਰਾਈਟ, ਕਰਕੇ ਆਪਾਂ ਗਰੋ ਅਪ ਹੋਇਆ ਉਹ ਚੀਜ਼ਾਂ 'ਤੇ, ਪਰ ਇਹ ਬਜ਼ੁਰਗਾਂ ਲਈ ਤਾਂ ਬਹੁਤ ਟਫ ਆ, ਰਾਈਟ। ਸੋ ਆਪਾਂ ਕੋਵਿਡ ਦੇ ਵਿੱਚ ਇੱਕ ਐਪਲੀਕੇਸ਼ਨ ਤਿਆਰ ਕੀਤਾ ਸੀਗਾ। ਮੈਂ ਚਾਹੁੰਦਾ ਸੀਗਾ ਜਿਹੜਾ ਸਾਡਾ ਕਮਿਊਨਿਟੀ ਦਾ ਪਹਿਲਾਂ ਇੱਦਾਂ ਦਾ ਕੁਛ ਹੋਵੇ ਉਹ ਨਾਨ ਪ੍ਰੋਫਿਟ ਜਾਂ ਚੈਰਿਟੀ ਹੋਵੇ, ਰਾਈਟ, ਕਰਕੇ ਇਹਦੇ ਵਿੱਚ ਪੈਸਾ ਬਣਾਉਣਾ ਆਈ ਡੋਂਟ ਥਿੰਕ ਇਜ਼ ਦ ਬੈਸਟ ਆਈਡੀਆ। ਆਪਾਂ ਚਾਹੁੰਦੇ ਕੇਅਰ ਬੈਸਟ ਹੋਵੇ, ਖਰਚਾ ਜਿੰਨਾ ਮਰਜ਼ੀ ਹੋਵੇ, ਰਾਈਟ। ਸੋ ਆਪਾਂ ਐਪਲੀਕੇਸ਼ਨ ਤਿਆਰ ਕੀਤਾ ਸੀਗਾ, ਅਤੇ ਉਹਦੇ ਵਿੱਚ ਗਲਿਡਨ ਗੁਰੂ ਘਰ ਦੀ ਜ਼ਮੀਨ ਪਈ ਸੀਗੀ ਬਹੁਤ ਸਾਲਾਂ ਤੋਂ, ਸੈਂਡਲਵੁੱਡ ਐਂਡ ਫਰਨ ਫੋਰੈਸਟ, ਅਤੇ ਉਹਨਾਂ ਦੀ ਕਹਿ ਲਓ ਵਿਜ਼ਡਮ ਦੇ ਵਿੱਚ ਉਹਨੇ ਕਿਹਾ ਚਲੋ ਆਪਾਂ ਇਹ ਜ਼ਮੀਨ ਫੋਰਵਰਡ ਰੱਖਦੇ ਹਾਂ ਐਪਲੀਕੇਸ਼ਨ ਦੇ ਵਿੱਚ, ਜੇ ਉਹਨੇ ਅਪਰੂਵ ਕਰਤਾ ਫਿਰ ਆਪਾਂ ਰਲ ਮਿਲ ਕੇ ਕਰ ਲਾਂਗੇ, ਰਾਈਟ। ਸੋ ਇਹ ਐਕਚੁਅਲੀ ਗੁਰੂ ਘਰ ਦਾ ਪ੍ਰੋਜੈਕਟ ਆ, ਇਹ ਨਾਨ ਪ੍ਰੋਫਿਟ ਚੈਰਿਟੀ ਆ। 160 ਬੈੱਡ ਉੱਥੇ ਆਉਣੀਆਂ ਸਾਡੇ ਬਜ਼ੁਰਗਾਂ ਵਾਸਤੇ। ਇਹਦੇ ਵਿੱਚ ਖਾਣਾ ਸਾਡੀ ਕਮਿਊਨਿਟੀ ਦਾ ਹੋਗਾ, ਧਾਰਮਿਕ ਕੇਅਰ ਜਿਹੜੀ ਆ ਉਹ ਮਿਲੂਗੀ, ਕਰਕੇ ਡਿਮੈਂਸ਼ੀਆ ਦੇ ਵਿੱਚ ਖਾਸ ਕਰਕੇ ਨਾ ਜਿਹੜੇ ਇੰਗਲਿਸ਼ ਅੰਡਰਸਟੈਂਡ ਵੀ ਕਰਦੇ ਆ, ਜਦੋਂ ਡਿਮੈਂਸ਼ੀਆ ਆ ਜਾਂਦੀ ਜਾਂ ਐਲਡਰਲੀ ਕੇਅਰ ਆ ਜਾਂਦੀ ਉਹ ਭੁੱਲ ਜਾਂਦੇ ਆ। ਸੋ ਨੈਚੁਰਲੀ ਸਾਰਿਆਂ ਨੇ ਪੰਜਾਬੀ 'ਤੇ ਆਉਣਾ ਆ, ਸਪੈਸ਼ਲੀ ਮੋਸਟ ਇਹ ਸਿਰਫ ਡੈਡੀਕੇਟਡ ਟੂ ਆਪਣੀ ਕਮਿਊਨਿਟੀ। ਹਾਂਜੀ, ਬਟ ਪਰ ਜੇ ਹੋਰ ਕੋਈ ਕਮਿਊਨਿਟੀ ਦਾ ਮੈਂਬਰ ਚਾਹੁੰਦਾ ਉਹਨੂੰ ਉਹ ਆ ਸਕਦਾ, ਜਿੱਦਾਂ ਆਪਾਂ ਕ੍ਰਿਸਚੀਅਨ ਹੋਮ ਜਾਂ ਜੂਇਸ਼ ਹੋਮ ਦੇ ਵਿੱਚ ਵੀ ਜਾ ਸਕਦੇ ਆ, ਉਹ ਤੁਸੀਂ ਇੱਦਾਂ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਪਰ ਤੁਹਾਡੀ ਕੇਅਰ ਹੋ ਸਕਦੀ ਆ ਵਨ ਕਲਚਰ ਦੇ ਪ੍ਰਾਇਓਰਿਟੀ, ਹੈ ਨਾ, ਅਤੇ ਉਹ ਇੱਦਾਂ ਆ। ਸੋ ਆਪਾਂ ਕਿਹਾ ਫਿਰ ਆਪਾਂ ਜਿਹੜੀ ਐਪਲੀਕੇਸ਼ਨ ਆ ਉਹ ਪਾਈ, ਸਾਡੀ ਪ੍ਰੋਵਿੰਸ਼ਲ ਸਰਕਾਰ ਨੇ ਜਿੱਥੇ ਹੈਲਪ ਕਰਦੇ, ਮੈਂ ਆਲਵੇਜ਼ ਕਹਿੰਦਾ ਆ, ਭਾਵੇਂ ਪ੍ਰੋਵਿੰਸ਼ਲ ਹੋਣ ਫੈਡਰਲ ਹੋਣ, ਉਹਨੇ ਬਹੁਤ ਸਾਥ ਦਿੱਤਾ, ਇਹ ਅਪਰੂਵਡ ਹੋ ਗਈ ਗ੍ਰਾਂਟ। ਹੁਣ ਤੁਸੀਂ ਉੱਥੇ ਜਾ ਸਕਦੇ, ਤੁਸੀਂ ਡਰਾਈਵ ਕਰ ਸਕਦੇ ਐਨੀ ਟਾਈਮ, ਸੈਂਡਲਵੁੱਡ ਸ਼ੁਰੂ ਹੋ ਗਈ ਆ, ਅਤੇ ਬਹੁਤ ਵਧੀਆ ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਜਾ ਰਿਹਾ। ਅਤੇ ਆਪਾਂ ਹੁਣ ਫੰਡ ਰੇਜ਼ਿੰਗ, ਕਮਿਊਨਿਟੀ ਨੂੰ ਫੰਡ ਰੇਜ਼ ਵੀ ਕਰਨਾ ਪੈ ਰਿਹਾ, ਉਹਦੇ ਵਿੱਚ ਵੀ ਅਰਾਊਂਡ $20 million ਆਪਾਂ ਇਕੱਠੇ ਕਰ ਰਹੇ ਹਾਂ। $20 million ਕਮਿਊਨਿਟੀ ਨੇ, ਅਤੇ ਬਾਕੀ ਅਰਾਊਂਡ 50 million ਗਿਵ ਔਰ ਟੇਕ ਉਹ ਪ੍ਰੋਵਿੰਸ ਨੇ ਦੇਣਾ। ਆਲ ਟੂਗੈਦਰ 70 ਮਿਲੀਅਨ ਦੇ ਵਿੱਚ। ਅਤੇ ਕਦੋਂ ਕੁ ਤੁਹਾਨੂੰ ਲੱਗਦਾ ਕੋਈ 2027 ਦੇ ਫਸਟ ਕੁਆਰਟਰ ਦੇ ਵਿੱਚ ਰੈਡੀ ਹੋ ਜਾਏਗਾ? ਐਗਜ਼ੈਕਟਲੀ। ਚਲੋ, ਅਤੇ ਸਾਡੀ ਕਮਿਊਨਿਟੀ ਨੂੰ ਲੋੜ ਵੀ ਸੀਗੀ ਇਹ ਜਿਹੜਾ ਹੁਣ ਜਿੱਦਾਂ ਆਪਾਂ ਦਾਦਾ ਜੀ ਦੀ ਗੱਲ ਕੀਤੀ, ਦਾਦੀ ਜੀ ਉਹ ਸਮਾਂ ਡਿਫਰੈਂਟ ਸੀਗਾ ਜਦੋਂ ਮੰਮੀ ਡੈਡੀ 2-3 ਸਾਲ ਕੱਢ ਕੇ ਟੇਕ ਕੇਅਰ ਕਰ ਸਕਦੇ ਸੀਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਚੇਂਜ ਹੋਣੀਆਂ, ਰਾਈਟ। ਐਂਡ ਇਟਸ ਨਾਟ ਸਾਡੀ ਕਮਿਊਨਿਟੀ ਕਈ ਵਾਰੀ ਕਹਿੰਦੇ ਉਹ ਇੱਦਾਂ ਹੋਣਾ ਨਹੀਂ ਚਾਹੀਦਾ ਕਲਚਰ 'ਚ। ਨੈਚੁਰਲੀ ਕਈ ਚੀਜ਼ਾਂ ਹੁਣ ਜੇ ਤੁਸੀਂ ਮੈਨੂੰ ਪੁੱਛੋ, ਮੇਰੇ ਡੈਡ ਨੂੰ ਪੁੱਛੋ, ਰਾਈਟ, ਲਾਈਕ ਮੈਂ ਚਾਹੁੰਦਾ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਇਸ ਕੰਟਰੀ 'ਚ ਆ ਕੇ ਸਾਨੂੰ ਅਡੋਪਟ ਵੀ ਕਰਨੀਆਂ ਪੈਂਦੀਆਂ, ਟਾਈਮ, ਸਮਾਂ। ਹਾਂਜੀ, ਆਈ ਐਗਰੀ ਵਿਦ ਯੂ। ਕਈ ਵਾਰੀ ਕਈ ਜਣਿਆਂ ਨੇ ਸਾਡੇ ਨਾਲ ਜਦੋਂ ਗੱਲਬਾਤ ਕਰਦੇ ਕਹਿੰਦੇ ਇਹਦੀ ਲੋੜ ਕੀ ਪਈ ਆ, ਇਹਦੇ ਸਾਨੂੰ ਆਪਣੇ ਬਜ਼ੁਰਗਾਂ ਦੀ ਟੇਕ ਕੇਅਰ ਕਰਨੀ ਚਾਹੀਦੀ ਆ। ਪਰ ਹੁਣ ਜਿਹੜੇ ਇਸ਼ੂ ਸਾਡੇ ਬਜ਼ੁਰਗ ਫੇਸ ਕਰ ਰਹੇ ਉਹ ਬਹੁਤ ਜ਼ਿਆਦਾ ਕੰਪਲੈਕਸ ਆ। ਹੁਣ ਡਿਮੈਂਸ਼ੀਆ ਦੇ ਵਿੱਚ ਬਹੁਤ ਪਰਿਵਾਰ ਦੇ ਇਫੈਕਟ ਹੁੰਦਾ, ਜਦੋਂ ਤੁਹਾਨੂੰ ਪਛਾਣ ਨਹੀਂ ਸਕਦੇ ਐਨੀ ਮੋਰ ਕਿ ਤੁਸੀਂ ਉਹਨਾਂ ਦੇ ਮੁੰਡੇ ਨੇ ਔਰ ਕੁੜੀ ਨੇ ਔਰ ਵਟਐਵਰ, ਉਹ ਇੰਪੈਕਟ ਬਹੁਤ ਜ਼ਿਆਦਾ ਹੁੰਦਾ ਸੋਸ਼ਲ ਦਾ। ਸੋ ਜਿਹੜੀ ਕੇਅਰ ਪ੍ਰੋਪਰ ਉਹਨਾਂ ਨੂੰ ਜਿਹੜੀ ਮਿਲਣੀ ਚਾਹੀਦੀ ਉਹ ਲੌਂਗ ਟਰਮ ਕੇਅਰ ਹੋਮ ਜਾਂ ਹਸਪੀਟਲ ਦੇ ਵਿੱਚ ਮਿਲੂਗੀ। ਸੋ ਇਸ ਕਰਕੇ ਆਪਾਂ ਇਹ ਜਿਹੜਾ ਨਵਾਸ ਲੌਂਗ ਟਰਮ ਕੇਅਰ ਹੋਮ ਆਪਾਂ ਕ੍ਰੀਏਟ ਕੀਤਾ ਸੀਗਾ।
ਚਲੋ ਦੈਟਸ ਗੁੱਡ, ਥੈਂਕ ਯੂ ਵਨਸ ਅਗੇਨ। ਉਹ ਬਹੁਤ ਵਧੀਆ ਪ੍ਰੋਜੈਕਟ ਆ, ਮੈਂ ਕਿਹਾ ਸਟਾਰਟਿੰਗ ਉੱਥੋਂ ਹੀ ਕਰਦੇ ਹਾਂ, ਹੈ ਨਾ। ਅੱਛਾ, ਤੁਸੀਂ ਹੁਣ ਡਿਪਟੀ ਮੇਅਰ ਵੀ ਆ, ਹੈ ਨਾ। ਕਿੱਦਾਂ ਦੀ ਮਤਲਬ ਤੁਹਾਨੂੰ ਕਿੱਦਾਂ ਦੇ ਕੰਮ ਆਉਂਦੇ ਆ, ਸਿਫਾਰਸ਼ਾਂ ਕਿੱਦਾਂ ਦੇ ਆਉਂਦੇ ਆ? ਵੀ ਕਦੀ ਇੱਦਾਂ ਹੋਇਆ ਵੀ ਕਿਸੇ ਨੇ ਇੱਦਾਂ ਹੀ ਕਹਿਤਾ ਹੋਵੇ ਵੀ ਬੰਦੇ ਨੂੰ ਕੋਈ ਇੱਦਾਂ ਦਾ ਕੰਮ ਆ ਗਿਆ ਹੋਵੇ ਤੁਹਾਨੂੰ ਲੱਗ, ਜਿੱਦਾਂ ਮੈਂ ਕਰੇ ਅਮਰਜੋਤ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕਿੱਦਾਂ ਦੇ ਕੰਮ ਆਉਂਦੇ, ਕਹਿੰਦੇ ਯਾਰ ਵੀਜ਼ਾ ਹੀ ਬਹੁਤ, ਕਈ ਬੰਦੇ ਕਹਿਣ ਲੱਗਦੇ ਵੀਜ਼ਾ ਲਗਵਾ ਦਿਓ ਨਾ। ਤੁਹਾਨੂੰ ਕਦੀ ਇੱਦਾਂ ਦੇ ਮਤਲਬ ਕੱਲ ਹੀ ਵੀਜ਼ੇ ਦੀ ਰਿਕੁਐਸਟ ਆਈ ਅਤੇ ਮੈਂ ਕਿਹਾ ਨੋ, ਇਹਦੇ ਲਈ ਤੁਹਾਨੂੰ MP ਕੋਲ ਜਾਣਾ ਪਊਗਾ। ਯੂ ਨੋ ਸਾਡੇ ਸੀਨੀਅਰਸ ਕਾਫੀ ਅਗਰੈਸਿਵ ਆ, ਸੋ ਉਹਨਾਂ ਤੋਂ ਰਿਕੁਐਸਟਾਂ ਬਹੁਤ ਆਉਂਦੀਆਂ ਰਹਿੰਦੀਆਂ। ਹੁਣ ਪਹਿਲਾਂ ਇੱਕ ਗਜ਼ੀਬੋ ਹੁੰਦਾ ਸੀਗਾ ਪਾਰਕ ਦੇ ਵਿੱਚ, ਹੁਣ ਦੋ ਲੇਡੀਜ਼ ਵਾਸਤੇ ਸੈਪਰੇਟ। ਜਿੰਨਾ ਆਪਾਂ 6 ਸਾਲ ਬਥੇਰਾ ਟਰਾਈ ਕੀਤਾ ਇਕੱਠੇ ਹੋ ਜਾਓ, ਇੱਕ ਗਜ਼ੀਬੋ ਥੱਲੇ ਬਹਿ ਜਾਓ, ਆਪਾਂ ਕਿਹਾ ਚਲੋ ਠੀਕ ਹੈ ਰਾਈਟ। ਅਤੇ ਸੋ ਇੱਦਾਂ ਦੇ ਰਿਕੁਐਸਟ ਆਉਂਦੇ ਰਹਿੰਦੇ ਆ। ਜਾਂ ਪਾਰਕਾਂ ਵਿੱਚ ਇਟਸ ਇੰਟਰਸਟਿੰਗ, ਜਿੱਦਾਂ ਐਕਸਰਸਾਈਜ਼ ਇਕੁਇਪਮੈਂਟ ਪਰਮਾਨੈਂਟ ਹੈ ਨਾ ਚਾਹੀਦੀ ਆ। ਵਾਸ਼ਰੂਮ, ਹੁਣ ਇੱਕ ਵਾਸ਼ਰੂਮ ਇੱਕ ਪਾਰਕ ਦੇ ਵਿੱਚ ਉਹਦੇ ਵੀ ਹੁਣ ਦੋ ਰਾਈਟ, ਉਹ ਵੀ ਚਾਹੁੰਦੇ ਆ, ਉਹ ਟਫ ਆ ਇਨ ਦ ਲੌਂਗ ਟਰਮ। ਸੋ ਇੱਦਾਂ ਦੇ ਰਿਕੁਐਸਟ ਆਉਂਦੇ ਰਹਿੰਦੇ ਆ। ਅੱਛਾ, ਮੈਂ ਪਰਸਨਲੀ ਫੀਲ ਕਰਦਾ ਵੀ ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਆਪਣੇ ਯੰਗਸਟਰ ਆ ਬਹੁਤ ਜ਼ਿਆਦਾ ਪੋਲੀਟੀਕਲੀ ਇਨਵੋਲਵਡ ਨਹੀਂ ਹੈਗੇ। ਉਹਦਾ ਰੀਜ਼ਨ ਤੁਹਾਨੂੰ ਕਦੀ ਤੁਸੀਂ ਫਾਈਂਡ ਆਊਟ ਕੀਤਾ ਵੀ ਕਿਉਂ ਘੱਟ ਬੱਚੇ ਨੇ ਆਪਣੇ, ਜਾਂ ਤੁਹਾਨੂੰ ਲੱਗਦਾ ਕਾਫੀ ਨੇ? No, I agree. ਜਿੱਦਾਂ ਸਾਡੇ ਕਲਚਰ ਆ ਜਿਹੜੇ ਇੰਡੀਆ ਤੋਂ ਆਏ ਆ, ਕਿਉਂਕਿ ਉੱਥੇ ਕਲਚਰ ਡਿਫਰੈਂਟ ਆ ਪੋਲੀਟਿਕਸ ਦਾ ਜੀ, ਰਾਈਟ। ਉੱਥੇ MLA ਤੁਹਾਡੇ ਪਿੰਡ ਵਿੱਚ ਆਉਣ, ਤੁਹਾਡੇ ਫੰਕਸ਼ਨ 'ਤੇ ਆਉਣ, ਬਹੁਤ ਵੱਡੀ ਚੀਜ਼ ਹੁੰਦੀ ਆ, ਰਾਈਟ। ਇੱਥੇ ਨਿਆਣਿਆਂ ਲਈ ਨਾਟ ਅ ਬਿਗ ਡੀਲ ਐਟ ਆਲ। ਉੱਥੇ ਇੱਦਾਂ ਦਾ ਕਲਚਰ ਆ। ਹੁਣ ਜਿੱਦਾਂ ਆਪਾਂ ਵੀ ਉਹਨਾਂ ਨਾਲ ਕੰਮ ਕਰਦੇ ਜਿਹੜੇ ਲਾਸਟ 5 years 10 years ਆਏ ਆ ਇੰਡੀਆ ਤੋਂ, ਹੈ ਨਾ। ਉਹਨੀ ਜਿੱਦਾਂ ਆਪਣੀ ਲਿਸਟ ਬਣਾਉਣੀ, ਬੰਦਿਆਂ ਨੂੰ ਫੋਨ ਕਰਨਾ, ਰਾਈਟ। ਬੰਦਿਆਂ ਨੇ ਕਹਿਣਾ ਓਕੇ ਬਾਈ, ਜਿੱਥੇ ਤੁਸੀਂ ਕਹਿ ਤਾ ਆਪਾਂ ਵੋਟ ਪਾ ਦੋਗੇ, ਰਾਈਟ। ਜਿਹੜੇ ਇੱਥੇ ਦੇ ਜੰਪ ਵਾਲਾ, ਉਹ ਨਹੀਂ ਕਹਿਣਾ ਉਹਦੀ ਪਾਲਿਸੀ ਕੀ ਆ, ਪਲੈਟਫਾਰਮ ਕੀ ਆ, ਆਈ ਡੋਂਟ ਅਗਰੀ ਵਿਦ ਦਿਸ, ਆਈ ਅਗਰੀ ਵਿਦ ਦੈਟ, ਹੈ ਨਾ। ਅਤੇ ਉਹਦੇ ਵਿੱਚ ਸੋ ਉਹਨਾਂ ਦੇ ਥੋੜ੍ਹਾ ਜਿਹਾ ਵੈਸਟਰਨ ਟਾਈਪ ਆਫ ਪੋਲੀਟਿਕਸ ਕਲਚਰ ਉਹਨਾਂ ਦੇ ਵਿੱਚ ਹੈਗਾ ਆ। ਐਂਡ ਉਹ ਨੈਚੁਰਲ ਆ, ਹੁਣ ਰਹਿੰਦੇ ਇੱਥੇ ਆ, ਉਹਨੀ ਔਨਲਾਈਨ ਜਾ ਕੇ ਰਿਸਰਚ ਕਰਨੀ ਆ, ਦੇਖਣਾ ਆ, ਰਾਈਟ। ਉਹਨਾਂ ਦੇ ਹੁਣ ਇੰਸਟਾਗ੍ਰਾਮ ਔਰ ਫੇਸਬੁੱਕ 'ਤੇ ਰਹਿੰਦੇ ਆ, ਉਹ ਨੈਚੁਰਲੀ ਉਹਨਾਂ ਦੇ ਵਿਊਜ਼ ਫਾਰਮ ਹੁੰਦੇ ਰਹਿੰਦੇ ਆ। ਜੇ ਤੁਸੀਂ ਉਹਨਾਂ ਦੇ ਵਿਊਜ਼ ਦੇ ਨਾਲ ਅਲਾਈਨਡ ਨਹੀਂ ਹੈਗੇ, ਫਿਰ ਉਹ ਤੁਹਾਨੂੰ ਪੁੱਛਦੇ ਆ ਕਾਹਤੇ ਨਹੀਂ ਹੈਗੇ, ਰਾਈਟ। ਸੋ ਜਦੋਂ ਆਪਾਂ ਯੰਗਸਟਰਸ ਨੂੰ ਅਪਰੋਚ ਕਰਦੇ ਆ, ਜਦੋਂ ਕਹਿ ਲਓ ਆਪਾਂ ਇਲੈਕਸ਼ਨ ਟਾਈਮ, ਆਪਾਂ ਡਿਫਰੈਂਟ ਸਟ੍ਰੈਟਜੀ ਵਰਤਦੇ ਆ, ਰਾਈਟ। ਸਾਡੇ ਸੋ ਆਪਾਂ ਸੈਗਮੈਂਟ ਇੱਦਾਂ ਕਰੀਦਾ ਹੁੰਦਾ ਆ, ਰਾਈਟ। ਖਾਸ ਕਰਕੇ ਆਪਾਂ ਤਾਂ ਚਲੋ ਹੁਣ ਤਾਂ ਆਪਾਂ ਵੀ ਅੰਕਲ ਆ, ਪਰ ਆਪਾਂ ਅੰਕਲ ਉਹਨਾਂ ਨਾਲ ਡਿਫਰੈਂਟ ਕਨੈਕਸ਼ਨ ਹੁੰਦੀ ਆ ਸਾਡੀ, ਰਾਈਟ। ਉਹਨਾਂ ਦੇ ਆਪਾਂ ਉਹਨਾਂ ਲਈ ਜ਼ਿਆਦਾ ਹੁੰਦਾ ਇਨ ਟੱਚ ਰਹੋ, ਫੋਨ ਚੱਕੋ, ਉਹਨਾਂ ਦੀ ਉਹ ਚੀਜ਼ਾਂ ਜ਼ਿਆਦਾ ਇੰਪੋਰਟੈਂਟ ਹੁੰਦੀ। ਜਦੋਂ ਕੰਮ ਵੀ ਛੋਟੇ ਹੁੰਦੇ ਆ, ਰਾਈਟ। ਜਦੋਂ ਉਹਨਾਂ ਦਾ ਕੰਮ ਹੁੰਦਾ, ਟਰਾਈ ਕਰੋ ਵੱਧ ਤੋਂ ਵੱਧ, ਸਾਰਿਆਂ ਦਾ ਨਹੀਂ ਹੱਲ ਨਿਕਲਦਾ, ਬਟ ਐਟਲੀਸਟ ਟਰਾਈ ਕਰੋ, ਐਫਰਟ ਪਾਵੋ, ਉਹ ਚੀਜ਼ਾਂ ਨਾਲ ਖੁਸ਼ ਹੁੰਦੇ ਆ, ਰਾਈਟ। ਓਕੇ, ਆਪਾਂ ਨੂੰ ਪਤਾ ਕਿ ਪੋਲੀਟਿਕਸ ਜਿਹੜੀ ਆ ਇਟਸ ਨਾਟ ਈਜ਼ੀ, ਸਪੈਸ਼ਲੀ ਇਨ ਦ ਸਿਟੀ ਜਿਹੜੀ ਡਾਈਵਰਸ ਐਂਡ ਗਰੋਇੰਗ ਸਿਟੀ ਬਰੈਂਪਟਨ ਦੇ ਵਿੱਚ, ਹੈ ਨਾ। ਕਿ ਮੋਸਟ ਲਾਈਕ ਪਰਸਨਲ ਚੈਲੰਜਸ ਕਿੱਦਾਂ ਦੇ ਫੇਸ ਕਰਦੇ ਹੋ ਤੁਸੀਂ? ਯੂ ਨੋ, ਉਹ ਚੈਲੰਜ ਉਦੋਂ ਆਉਂਦਾ ਜਦੋਂ ਇੱਦਾਂ ਦਾ ਮੁੱਦਾ ਸਾਰੇ ਸਾਹਮਣੇ ਹੁੰਦਾ ਜਿਹੜੀ ਕਮਿਊਨਿਟੀ ਡਿਵਾਈਡਡ ਹੋ ਜਾਂਦੀ ਆ ਔਨ ਰੇਸ। ਓਕੇ, ਸੋ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ RRL, ਮੇਰਾ ਕੁਐਸਚਨ ਸੀਗਾ ਅੱਗੇ, ਚਲੋ ਆਪਾਂ ਹੁਣੇ ਸ਼ੁਰੂ ਕਰ ਲੈਂਦੇ। ਠੀਕ ਹੈ, RRL ਦਾ ਇਸ਼ੂ ਆਇਆ, ਰਾਈਟ। ਹੁਣ ਉਹਦੇ ਵਿੱਚ ਜਦੋਂ ਆਪਾਂ ਕਾਉਂਸਲ ਦੇ ਵਿੱਚ ਬਹਿੰਦੇ ਸੀਗੇ ਅਤੇ ਆਪਾਂ ਦੇਖਦੇ ਸੀਗੇ ਉਹਦੇ ਸਪੋਰਟਰਸ, ਉਹ ਸਾਡੇ ਵਾਈਟ ਕਮਿਊਨਿਟੀ ਦੇ ਸੀਗੇ ਜਾਂ ਬਲੈਕ ਕਮਿਊਨਿਟੀ ਦੇ, ਅਤੇ ਜਦੋਂ ਆਪਾਂ ਉਹਨਾਂ ਦੇ ਵਿਰੋਧੀ ਦੇਖਦੇ ਸੀਗੇ ਉਹ ਸਾਡੇ ਕਮਿਊਨਿਟੀ ਦੇ ਸੀਗੇ, ਕਹਿ ਲਓ ਸਾਊਥ ਏਸ਼ੀਅਨ ਭਾਈਚਾਰਾ, ਹੈ ਨਾ। ਉਦੋਂ ਫਿਰ ਚੈਲੰਜ ਆਉਂਦਾ ਆ, ਰਾਈਟ। ਕਰਕੇ ਆਪਾਂ ਉਹ ਚੀਜ਼ਾਂ ਤੋਂ ਰਾਈਜ਼ ਅਬਵ ਕਰਨਾ ਚਾਹੁੰਦੇ ਐਂਡ ਬ੍ਰਿੰਗ ਐਵਰੀਬਡੀ ਟੂਗੈਦਰ। ਡੈਪਟੀ ਮੇਅਰ ਦੀ ਬਿਗੇਸਟ ਰੋਲ ਮੇਰੇ ਹਿਸਾਬ ਨਾਲ ਉਹ ਇੰਪੋਰਟੈਂਟ ਰੋਲ ਇਹ ਆ ਲੀਡਰਸ਼ਿਪ, ਹੈ ਨਾ। ਕਿ ਆਪਾਂ ਡਿਵਾਈਡ ਨਾ ਕਰੀਏ। ਹੁਣ ਨੈਚੁਰਲੀ ਮੇਰਾ ਏਰੀਆ ਮੈਜੋਰਟੀ ਸਾਊਥ ਏਸ਼ੀਅਨ ਆ, ਮੈਂ ਈਜ਼ਲੀ ਇੱਕ ਸਾਈਡ ਲੈ ਕੇ, ਰਾਈਟ, ਮੇਰੀ ਇਲੈਕਸ਼ਨ ਸਿਕਿਉਰ ਕਰ ਸਕਦਾ। ਪਰ ਐਜ਼ ਅ ਡੈਪਟੀ ਮੇਅਰ ਸਾਡਾ ਗੋਲ ਆ ਹੋਲ ਸਿਟੀ ਨੂੰ ਇਕੱਠੇ ਤੋਰਨਾ, ਰਾਈਟ। ਪਰ ਤੁਸੀਂ ਥੋੜ੍ਹੀ ਜਿਹੀ ਸਾਈਡ ਲਈ ਵੀ ਆ ਉੱਦਾਂ, ਇਨ ਵਾਟ ਸੈਂਸ? ਸਾਨੂੰ ਕਿੱਦਾਂ, ਕੀ ਲੱਗਦਾ? ਜਦੋਂ ਉਹਦਾ ਪਾਇਲਟ ਪ੍ਰੋਜੈਕਟ ਚੱਲਿਆ 9-10 ਨੂੰ ਬਾਹਰ ਰੱਖਿਆ ਉਹਦੇ 'ਚ ਆਪਾਂ, ਸੋ ਦੈਟ ਵਾਜ਼ ਅ ਕੰਪਰੋਮਾਈਜ਼, ਰਾਈਟ। ਨਾ ਮੈਂ 100% ਸਿਟੀ 'ਤੇ ਲਾਗੂ ਹੋਣ ਦਿੱਤਾ, ਪਰ ਮੈਂ ਕਿਹਾ ਚਲੋ ਮੈਂ ਤੁਹਾਡੇ ਏਰੀਆਜ਼ ਜਿਹੜੇ ਕਾਉਂਸਲਰਸ ਚਾਹੁੰਦੇ ਆ, ਮੈਂ ਉਹਨਾਂ ਨੂੰ ਸਪੋਰਟ ਕਰੂੰਗਾ,
ਪਰ ਸਾਡਾ ਏਰੀਆ ਨਹੀਂ ਚਾਹੁੰਦਾ ਸੋ ਉਹਨੂੰ ਕੱਢ ਦਿਓ ਐਂਡ ਦੈਨ ਫਿਰ ਉਹ ਸਾਰੀ ਕਾਉਂਸਲ ਨੇ ਉਹ ਸੋਲੂਸ਼ਨ ਸਪੋਰਟ ਕੀਤੀ ਸੀਗੀ ਓਕੇ ਕੀ RRL ਦੁਬਾਰਾ ਆਏਗਾ ਸਾਰੀ ਸਿਟੀ ਤੇ ਆਲਰੇਡੀ ਮੈਂ ਆਈ ਜਸਟ ਡਿਡ ਇਟ ਲਾਸਟ ਵੀਕ ਮੈਂ ਮੁੜ ਕੇ 9-10 ਨੂੰ ਸਾਈਡ ਤੇ ਰੱਖਿਆ ਆ ਤੇ ਉਹਨਾਂ ਨੂੰ ਸੋ ਆਲਰੇਡੀ ਸੋ ਮੈਂ ਕਿਹਾ ਜਿੰਨਾ ਚਿਰ ਮੈਂ ਹੈਗਾ ਆ ਮੈਂ 9-10 ਨੂੰ ਬਚਾ ਕੇ ਰੱਖੂੰਗਾ ਫਰਮ RRL ਪਰ ਇੱਦਾਂ ਵੀ ਨਹੀਂ ਹੈਗਾ ਕਿ ਸਾਰੇ 9-10 ਦੇ ਵਿੱਚ RRL ਨਹੀਂ ਚਾਹੁੰਦੇ ਜੀ ਰਾਈਟ ਹੁਣ ਜਦੋਂ ਆਪਾਂ ਸਟਰੀਟ ਤੋਂ ਸਟਰੀਟ ਚਾਹੁੰਦੇ ਆ ਦੇਰ ਸਰਟਨ ਏਰੀਆਜ਼ ਜੋ ਕਹਿੰਦੇ ਭਾਈ ਜੀ ਲੈ ਕੇ ਆਓ ਸਾਡੀ ਕਮਿਊਨਿਟੀ ਦੇ ਬੰਦੇ ਰਾਈਟ ਤੇ ਥੋੜਾ ਜਿਹਾ ਮੈਂ ਚਾਹੁੰਦਾ RRL ਦਾ ਥੋੜਾ ਜਿਹਾ ਦੱਸ ਵੀ ਦਿਓ ਇੱਕ ਵਾਰੀ ਵੀ ਕੀ ਹੈਗਾ ਉਹ ਸਾਡਾ ਰੈਜ਼ੀਡੈਂਸ਼ੀਅਲ ਲਾਇਸੈਂਸਿੰਗ ਪ੍ਰੋਗਰਾਮ ਆ ਤੇ ਉਹਦੇ ਵਿੱਚ ਇੱਕ ਤਾਂ ਤੁਹਾਡੇ ਜਿਹੜੇ ਕ੍ਰਾਈਟੇਰੀਆ ਹੁੰਦੇ ਆ ARU ਲਈ ਜਾਂ ਬੇਸਮੈਂਟ ਲਈ ਹੈ ਨਾ ਉਹ ਤਾਂ ਹੈਗੇ ਆ ਪਰ ਇਹ ਇੱਕ ਹੋਰ ਲਾਇਸੈਂਸਿੰਗ ਪ੍ਰੋਗਰਾਮ ਹੈ ਜਿਹੜਾ ਸਿਟੀ ਦੇ ਨਾਲ ਰਜਿਸਟਰ ਕਰਨਾ ਪੈਂਦਾ ਆ ਤੇ ਇਹਦੇ ਵਿੱਚ ਉਹ ਇਨਸਪੈਕਸ਼ਨ ਕਰਦੇ ਆ right and they check on the so they can come anytime they say they can but ਉਹਦੇ ਵਿੱਚ ਥੋੜਾ ਜਿਹਾ you can always refuse people but then they take the license away ਹੈ ਨਾ so ਥੋੜਾ ਜਿਹਾ ਦਾ loosely powers ਹੈਗੇ ਆ it's more to encourage good behavior but naturally ਜਿੱਦਾਂ ਸਾਡੇ South Asian ਭਾਈਚਾਰਾ heavily residential unit basement ਦੇ ਵਿੱਚ ਬਣਾਉਂਦੇ ਹੁਣ ਕਾਫੀ ਘਟੇ ਹੋਏ ਆ economy ਕਰਕੇ as you know ਸਾਡੇ applications ਬਹੁਤ ਜ਼ਿਆਦਾ down ਆ right but ਇਹ ਜਿਹੜੀ ਮੰਗ ਆ ਇਹ ਸਾਡੇ ਜਿਹੜੇ ਡਾਊਨਟਾਊਨ ਬਰੈਂਪਟਨ ਦੇ ਏਰੀਆਜ਼ ਆ ਜ਼ਿਆਦਾ ਉੱਥੋਂ ਆਈ ਆ ਰਾਈਟ ਐਂਡ ਆਈ ਗੈਟ ਇਟ ਮੈਂ ਉੱਥੇ ਸੈਰ ਕਰਨ ਜਾਂਦਾ ਹੁੰਦਾ when I need a little break between and I get it ਮੈਂ ਦੇਖਦਾ ਹੁੰਦਾ ਕਈ ਘਰ ਇੰਨੇ ਸੋਹਣੇ ਰੱਖੇ ਹੋਏ ਆ ਕਈ ਘਰਾਂ ਦੇ ਮੂਹਰੇ 10 ਗੱਡੀਆਂ so I understand frustration so ਮੈਂ ਉਹਨਾਂ ਦੀ completely frustration deny ਕਰਾਂ ਤੇ ਮੈਂ ਸਿਰਫ ਸਾਡੇ ਕਮਿਊਨਿਟੀ ਦਾ ਦੇਖਦਾ ਉਹ ਵੀ ਨਹੀਂ ਠੀਕ ਹੈਗਾ ਰਾਈਟ so ਆਪਾਂ ਇੱਦਾਂ ਦੀ ਸੋਲੂਸ਼ਨ ਲੈ ਕੇ ਆਏ ਆ ਜਿਸ ਵਿੱਚ ਚਲੋ 9-10 ਦੇ ਜਿਹੜੇ ਨਿਵਾਸੀ ਉਹ ਵੀ ਖੁਸ਼ ਰਹੋਗੇ ਐਂਡ ਜਿਹੜੇ ਉੱਥੇ ਡਾਊਨਟਾਊਨ ਬਰੈਂਪਟਨ ਦੇ ਵਿੱਚ ਉਹ ਵੀ ਖੁਸ਼ ਆ ਉੱਥੇ ਲਾਗੂ ਹੋ ਗਿਆ ਆ ਐਂਡ ਜਿਹੜੇ ਉਹ ਕਾਉਂਸਲਰਸ ਆ ਉਹਨੀ ਨੈਚੁਰਲੀ ਆਪਣੇ ਏਰੀਆ ਦਾ ਜ਼ਿਆਦਾ ਉਹਦੀ ਪ੍ਰਾਇਓਰਿਟੀ ਰੱਖਣੀ ਆ ਨੈਚੁਰਲੀ ਮੈਂ 9-10 ਦੀ ਪ੍ਰਾਇਓਰਿਟੀ ਜ਼ਿਆਦਾ ਰੱਖਣੀ ਸੋ ਆਈ ਥਾਟ ਇਟ ਵਾਜ਼ ਅ ਗੁੱਡ ਸੋਲੂਸ਼ਨ ਅਨਫੋਰਚੂਨੇਟਲੀ ਜਦੋਂ ਡਰਾਈਵੇ ਦਾ ਇਸ਼ੂ ਆਇਆ ਸੀਗਾ ਫਿਊ ਈਅਰਸ ਅਗੋ ਇਹ ਜਿਹੜੀ ਸਟ੍ਰੈਟਜੀ ਆ ਕਿ ਵੋਟ ਪਾਓ ਜਿਹੜੇ ਹੱਕ ਦੇ ਵਿੱਚ ਸਾਨੂੰ ਪਤਾ ਸੀਗਾ ਉਹ ਪਾਸ ਨਹੀਂ ਹੋਣੀ ਤੇ ਆਪਾਂ 9-10 ਵਾਲੇ ਨਿਵਾਸੀਆਂ ਨੂੰ ਕਿਹਾ ਸੀਗਾ ਆਪਾਂ ਤਾਂ ਵੋਟ ਉਹਦੇ ਖਿਲਾਫ ਪਾਈ ਆ ਪਰ ਉਹ ਪਾਸ ਸਟਿਲ ਹੋ ਗਿਆ ਰਾਈਟ ਸੋ ਸਾਡੇ ਰੈਜ਼ੀਡੈਂਟ ਸਟਿਲ ਹਰਟ ਹੋਏ ਆ ਹੈ ਨਾ ਜੇ ਆਪਾਂ ਉਦੋਂ ਹੀ ਕਹਿ ਦਿੰਦੇ ਆਪਾਂ ਤੁਹਾਡੀ ਸਪੋਰਟ ਕਰਦੇ ਤੁਸੀਂ 9-10 ਕੱਢ ਦਿਓ ਫਿਰ ਸਾਰਿਆਂ ਨੇ ਖੁਸ਼ ਰਹਿਣਾ ਸੀਗਾ ਰਾਈਟ ਸੋ ਆਪਾਂ ਥੋੜ੍ਹੇ ਜਿਹੇ ਸਿੱਖੇ ਵੀ ਥਰੂਆਊਟ ਦ ਈਅਰਸ ਐਂਡ ਆਪਾਂ ਟਰਾਈ ਕਰੀ ਦੀ ਸੋਲੂਸ਼ਨ ਇੱਦਾਂ ਦੇ ਲੈ ਕੇ ਆਈਏ ਜਿਸ ਵਿੱਚ ਸਾਰੇ ਸਾਈਡਸ ਆਫ ਬਰੈਂਪਟਨ ਆਰ ਹੈਪੀ ਮੈਨੂੰ ਯਾਦ ਆ ਲਾਸਟ ਟੂ ਲਾਸਟ ਇਲੈਕਸ਼ਨ ਤੁਹਾਡੀ ਦੇ ਵਿੱਚ ਆਪਾਂ ਪੰਜਾਬ TV ਦੇ ਉੱਤੇ ਤੁਹਾਡੀ ਇੰਟਰਵਿਊ ਕੀਤੀ ਸੀ ਤੁਸੀਂ ਉਦੋਂ ਗੱਲ ਕਹੀ ਸੀ ਵੀ ਕੈਮਰਾਜ਼ ਜਿਹੜੇ ਆ ਵੀ ਫਲੋਰੀਡਾ 'ਚ ਹੈ ਅਮਰੀਕਾ 'ਚ ਹੈ ਇੰਗਲੈਂਡ ਹੈ ਵੀ ਸਾਨੂੰ ਵੀ ਇੱਥੇ ਲੋੜ ਆ ਹੁਣ ਕੈਮਰੇ ਲੱਗ ਗਏ ਨੇ ਕਾਫੀ ਹੁਣ ਕੈਮਰੇ ਦੀਆਂ ਕੰਪਲੇਂਟਸ ਕਿੰਨੀਆਂ ਤੁਹਾਨੂੰ ਸੁਣਨ ਨੂੰ ਆ ਰਹੀਆਂ you know it's very interesting ਮੈਂ ਕੱਲ੍ਹ ਹੀ ਚਲਾਉਂਦਾ ਸੀਗਾ ਮੈਂ ਸਾਡੇ ਮੀਡੀਆ ਵਾਲੇ ਭਰਾ ਦਾ ਨਾਂ ਨਹੀਂ ਲੈਣਾ ਪਰ ਉਹਨੇ ਪ੍ਰੋਗਰਾਮ ਕੀਤਾ ਸੀਗਾ ASE ਕੈਮਰਾ ਦਾ ਤੇ ਮੈਂ ਸੁਣਦਾ ਸੀਗਾ ਫਿਰ ਉਹ ਖਿਲਾਫ ਸੀਗੇ ਉਹ ਖਿਲਾਫ ਸੀਗੇ ਕਹਿੰਦੇ ਇਹ 24 hours ਨਹੀਂ ਹੋਣੇ ਚਾਹੀਦੇ ਇਹ ਕਾਫੀ ਇਸ਼ੂ ਸੀਗੇ ਤੇ ਉਹ ਕਹਿੰਦੇ ਸੀਗੇ ਆਪਾਂ ਖਿਲਾਫ ਆ ਰਾਈਟ ਉਹਨੇ ਕਾਲਾਂ ਖੋਲ੍ਹਤੀਆਂ ਮੈਨੂੰ ਲੋੜ ਹੀ ਨਹੀਂ ਪਈ ਕਾਲ ਕਰਨ ਨੂੰ ਕਰਕੇ ਜਿਹੜੇ ਕਾਲਰ ਸੀਗੇ ਉਹ ਸਾਰੇ ਹੱਕ ਦੇ ਵਿੱਚ ਸੀਗੇ no I think ਹੋਰ ਚਾਹੀਦਾ you should put more cameras yeah so ਉਹ ਕਹਿੰਦੇ ਸੀਗੇ ਜਿੱਦਾਂ ਉਹ ਫਲੈਸ਼ਿੰਗ ਲਾਈਟ ਹੋਣੀ ਚਾਹੀਦੀ ਆ ਜਿਹੜੇ ਕਾਲਰਸ ਉਹ ਆਪ ਕਹਿੰਦੇ ਸੀਗੇ ਨਹੀਂ ਫਿਰ ਤਾਂ ਤੁਸੀਂ ਬ੍ਰੇਕ ਮਾਰ ਕੇ ਯੂ ਨੋ ਫਿਰ ਤੁਸੀਂ ਚੱਲਦੇ ਰਹੋ ਕਹਿੰਦੇ ਉਹ ਇੱਦਾਂ ਹੀ ਰੱਖੋ ਰਾਈਟ ਐਂਡ ਕਾਫੀ ਬੁਰਾ ਹਾਲ ਵੀ ਹੋ ਰਿਹਾ ਸੀਗਾ ਸਾਡੇ ਡਰਾਈਵਿੰਗ ਦਾ ਹੁਣ ਸਾਰੇ ਮੰਨਦੇ ਆ ਫਰਕ ਪਿਆ ਡਰਾਈਵਿੰਗ ਰਾਈਟ ਸਾਰੇ ਥੋੜ੍ਹਾ ਜਿਹਾ ਸਲੋਅਰ ਚਲਾਉਂਦੇ ਆ ਕੈਮਰਾਜ਼ ਦੇ ਵਿੱਚ ਥੋੜ੍ਹੇ ਜਿਹੇ ਯੰਗਸਟਰਸ ਤੋਂ ਮੇਰੇ ਕੋਲ ਕਾਫੀ ਨੈਗੇਟਿਵ ਫੀਡਬੈਕ ਆਈ ਆ ਬਟ ਓਵਰਆਲ ਜਿਹੜੇ ਉੱਥੇ ਰਹਿੰਦੇ ਖਾਸ ਕਰਕੇ ਉਹ ਬਹੁਤ ਖੁਸ਼ ਆ ਉਹ ਚਾਹੁੰਦੇ 24 ਘੰਟੇ ਹੋਣ ਕਰਕੇ ਉਹਨਾਂ ਦੇ ਨਿਆਣਿਆਂ ਲਾਈਕ ਖਤਰਾ ਰਾਈਟ ਲੇਟ ਐਟ ਨਾਈਟ ਵੀ ਜਿਹੜੀ ਸਪੀਡਿੰਗ ਹੁੰਦੀ ਆ ਹੁਣ ਸਾਡੀ ਕਮਿਊਨਿਟੀ ਵਿੱਚ ਸੈਰ ਕਰਨ ਚੱਲ ਜਾਂਦੇ ਆ ਲੇਟ ਐਟ ਨਾਈਟ ਹੈ ਨਾ ਰਿਸਕ ਤਾਂ ਹੈਗਾ ਆ ਕਮਿਊਨਿਟੀ ਦਾ ਸੋ ਓਵਰਆਲ ਮੈਂ ਕਹੂੰਗਾ ਬਰੈਂਪਟਨ ਦੇ ਵਿੱਚ we're going to hold the line ਜਿਹੜੇ ਰੈਜ਼ੀਡੈਂਟਸ ਆ ਓਵਰਆਲ ਖੁਸ਼ ਨੇ ਥੋੜ੍ਹੇ ਬਹੁਤ ਤਾਂ ਇਸ਼ੂਜ਼ ਹੈਗੇ ਆ ਬਟ ਆਈ ਥਿੰਕ ਹੁਣ ਨੈਚੁਰਲੀ ਸਾਰਿਆਂ ਨੂੰ ਇੱਕ ਵਾਰੀ ਜਿਹੜੇ ਟਿਕਟਾਂ ਮਿਲ ਗਈਆਂ ਸਾਰਿਆਂ ਐਵਰੀਬਡੀ ਨੋਜ਼ ਹੁਣ ਨੈਚੁਰਲੀ ਬਿਹੇਵੀਅਰ ਜਿਹੜਾ
ਜਿਹੜਾ ਸਾਡਾ ਮੇਨ ਮੁੱਦਾ ਸੀਗਾ ਬਿਹੇਵੀਅਰ ਚੇਂਜ ਕਰਨਾ, ਉਹ ਆਪਾਂ ਮੈਨੂੰ ਲੱਗਦਾ ਸਾਡੀ ਸਕਿਨ ਨੂੰ ਥੋੜਾ ਜਿਹਾ ਬਿਹੇਵੀਅਰ ਧੱਕੇ ਨਾਲ ਚੇਂਜ ਕਰਾਉਣਾ ਇੱਦਾਂ ਹੀ ਸਾਨੂੰ ਕੈਮਰਿਆਂ ਦੀ ਲੋੜ ਸੀਗੀ, ਅਦਰਵਾਈਜ਼ ਆਪਾਂ ਨਹੀਂ ਹਟਣਾ ਸੀਗਾ, ਰਾਈਟ? ਲਾਈਕ ਐਵਰੀਬਾਡੀ ਨੋਜ਼ ਸਪੀਡਿੰਗ ਇਜ਼ ਰੌਂਗ। ਬਰੈਂਪਟਨ ਮੈਨੂੰ ਲੱਗਦਾ ਬਹੁਤ ਹੁਣ ਚੇਂਜਸ ਲਿਆ ਰਿਹਾ, ਬਹੁਤ ਸਾਰੀਆਂ ਤੇਜ਼ੀ ਨਾਲ ਕੰਮ ਕਰ ਰਿਹਾ, ਜਿਹਦੀ ਲੋੜ ਆ। ਮੈਂ ਆਈ ਹਰਡ ਕਿ ਜਿਹੜਾ ਐਕਸਟੈਂਡਡ ਡਰਾਈਵੇ ਆ ਉਹਦੇ ਤੇ ਵੀ ਹੁਣ ਥੋੜੀ ਜਿਹੀ ਸਖਤੀ ਹੋ ਰਹੀ ਆ। ਬਿਲਕੁਲ ਹੋ ਰਹੀ ਆ, ਉਹ ਵੀ ਕਾਫੀ ਮੁੱਦਾ ਆ। ਜਿੱਦਾਂ ਸਾਡੇ ਏਰੀਆ 'ਚ ਵੀ ਬਹੁਤ ਵੱਡੀ ਪ੍ਰੋਬਲਮ ਤੁਹਾਨੂੰ ਪਤਾ 9-10 ਦੇ ਵਿੱਚ, ਰਾਈਟ, ਕਰਕੇ ਘਰ ਐਗਜ਼ੈਕਟਿਵ ਹੋਮ ਬਣੇ ਆ ਐਂਡ ਉਹਨਾਂ ਲਈ ਪਾਰਕਿੰਗ ਇਨਫ ਨਹੀਂ ਹੈਗੀ, ਰਾਈਟ? ਪਰ ਸਾਡੇ ਵਿੱਚ ਵੀ ਥੋੜ੍ਹੀਆਂ ਕਮੀਆਂ ਆ ਜੇ ਮੈਂ ਕਮਿਊਨਿਟੀ ਦੇ ਤੌਰ 'ਤੇ ਗੱਲ ਕਰੀਏ। ਹੁਣ ਆਪਾਂ ਸਾਡਾ ਜਿਹੜਾ ਗਰਾਜ ਆ ਕਦੀ ਵਰਤਦੇ ਨਹੀਂ, ਰਾਈਟ? ਹੁਣ ਮੈਂ ਤੁਹਾਨੂੰ ਦੱਸ ਸਕਦਾ, ਮੈਂ ਐਵਰੀ ਟਾਈਮ ਮੈਂ ਪਹੁੰਚਦਾ ਜਾਂ ਉੱਥੇ ਸਟੋਰੇਜ ਹੁੰਦੀ ਆ, ਰਾਈਟ, ਜਾਂ ਉੱਥੇ ਕਿਚਨ ਬਣਾਈ ਹੁੰਦੀ, ਜਿਹਦੇ ਵਿੱਚ ਬਹੁਤ ਜ਼ਿਆਦਾ ਖਤਰਾ। ਵੀਵ ਆਲਰੇਡੀ ਹੈਡ ਵਨ ਇਨਸੀਡੈਂਟ। ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਕ੍ਰੈਕ ਡਾਊਨ ਕਰਨਾ, ਕਿਉਂਕਿ ਪ੍ਰੋਪੇਨ ਟੈਂਕਸ ਰੱਖਣੇ ਐਂਡ ਆਲ ਦੈਟ, ਇਹਦੇ ਵਿੱਚ ਐਕਚੁਅਲੀ ਬਹੁਤ ਵੱਡਾ ਰਿਸਕ ਹੁੰਦਾ ਆ। ਅਤੇ ਮੈਂ ਹੱਸ ਹੁੰਦਾ ਕਈ ਵਾਰੀ, ਮੈਂ ਕਿਹਾ ਆਹ ਵਧੀਆ ਹੈ, ਰਾਈਟ, ਤੁੜਕੇ ਦੀ ਸਮੈਲ ਅੰਦਰ ਘਰ ਦੇ ਵਿੱਚ ਬਚਾਉਣ ਨਾਲ ਸਾਰੇ ਗੁਆਂਢੀਆਂ ਨੂੰ ਸਮੈਲ ਕਰਦਾ। ਅਤੇ ਲਾਈਕ ਮੈਨੂੰ ਲੱਗਦਾ, ਮੈਂ ਕਾਫੀ ਵਾਰੀ ਗੱਲ ਕੀਤੀ ਕਿ ਬਰੈਂਪਟਨ ਲੋਕਾਂ ਨੂੰ ਥੋੜ੍ਹਾ ਜਿਹਾ ਰੈਜ਼ੀਡੈਂਟ ਨੂੰ ਲੱਗਣ ਲੱਗਾ ਸੀ ਵੀ ਲਾਅ ਠੀਕ ਆ, ਕੁਛ ਨਹੀਂ ਕਹਿੰਦਾ, ਹੈ ਨਾ, ਲੀਨੀਅੰਟ ਬਹੁਤ ਸੀਗੇ। ਹੁਣ ਜਦੋਂ ਕੌਂਸਲ ਜਾਗੀ ਆ, ਸਿਟੀ ਜਾਗੀ ਆ, ਅਤੇ ਇੱਕਦਮ ਬਹੁਤ ਸਾਰੇ ਇਸ਼ੂ ਦੇ ਉੱਤੇ ਜਾਗ ਗਈ। ਉਹ ਵੀ ਮੈਨੂੰ ਲੱਗਦਾ ਲੋਕਾਂ ਨੂੰ ਥੋੜ੍ਹਾ ਹੁਣ ਹਾਰਡ ਲੱਗਦਾ ਵੀ ਹੁਣ ਹਰ ਚੀਜ਼ ਇਹ ਟਾਈਟ ਕਰ ਰਹੇ ਆ। So I think it's a must. It's a must, but ਮੈਂ 9-10 ਥੋੜ੍ਹਾ ਜਿਹਾ ਸਲੋ ਐਂਡ ਸਟੈਡੀ ਅਪਰੋਚ ਕਹਿੰਦਾ ਹੁੰਦਾ। ਮੈਂ ਇੱਦਾਂ ਨਹੀਂ, ਮੈਂ ਕਾਉਂਸਲ ਦੇ ਵਿੱਚ ਮੈਂ RL ਦੀ ਜਿਹੜੀ ਸਾਡੀ ਡਿਸਕਸ਼ਨ ਹੋਈ ਆ, ਮੈਂ ਕਿਹਾ ਇੱਦਾਂ ਨਹੀਂ we don't want it at all, ਹੈ ਨਾ? ਮੈਂ ਕਿਹਾ ਟਾਈਮ ਦੇ ਨਾਲ ਹੋਊਗਾ, ਰਾਈਟ? ਹੁਣ ਤੁਹਾਨੂੰ ਪਤਾ ਇਕੋਨਮੀ ਵੀ ਬਹੁਤ, it's not the best economy, best time, right? ਆਪਾਂ ਉਹਦੇ 'ਤੇ on top of that ਆਪਾਂ ਟਿਕਟਾਂ ਦੇਈਏ, stop ਕਰੀਏ, right? So RL ਮੈਂ ਕਿਹਾ we need to just buy time, let the community breathe, ਆਪਾਂ ਥੋੜ੍ਹੀ ਜਿਹੀ awareness ਕਰੀਏ and ਥੋੜ੍ਹੀ ਜਿਹੀ RL ਦੇ ਵਿੱਚ ਵੀ changes ਆ ਕੇ ਆਈਏ to make it more friendly, right, for everybody, and then ਹੌਲੀ we'll bring the changes in. ਆਪਾਂ at the end of the day ਆਪਾਂ ਸਾਰੇ ਚਾਹੁੰਦੇ safety first, right? And we'll do what we need to, but for now we're not ready. All right. You built a reputation as someone very close to Mayor Patrick Brown, है ना? Some says like बहुत ज़्यादा लग गया. Is your leadership independent, or do you always vote along with the Mayor Patrick Brown's agenda? I would say ਜਦੋਂ ਮੈਂ deputy mayor ਬਣਿਆ, pretty aligned ਕਰਕੇ ਉਹ ਮੇਰੀ ਸਲਾਹ ਲੈਂਦੇ ਆ, right, a lot of the time. So obviously I'm the deputy mayor, I work under him. At the end of the day he is my boss, so ਉਹਦੇ ਲਈ ਆਪਾਂ lined up. ਪਰ ਪਹਿਲੇ term ਦੇ ਵਿੱਚ ਮੈਂ ਖਿਲਾਫ ਹੀ ਵੋਟਾਂ ਪਾਈਆਂ ਸੀਗੀਆਂ. Not only that, I was the deciding vote. ਰਾਈਟ, ਇੱਕ ਸਾਡਾ ਪਹਿਲਾ ਕ੍ਰਿਕਟ ਸਟੇਡੀਅਮ ਸਿਟੀ ਨੇ ਬਣਾਉਣਾ ਸੀਗਾ, ਹੁਣ ਤਾਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਆ, ਉਹ ਮੈਂ ਹੀ ਰੋਕਿਆ ਸੀਗਾ, ਲਾਈਕ ਆਈ ਵਾਜ਼ ਦ 6th vote on that. ਇੱਕ ਹੋਰ ਚੀਜ਼ ਸੀਗੀ ਸਾਡਾ ਇਲੈਕਟਰ ਦੇ ਨਾਲ ਰਿਲੇਟਡ, ਉਹਦੇ ਮੈਂ ਹੀ 6th vote ਸੀਗਾ. ਬਟ ਦਿਸ ਟਾਈਮ ਅਰਾਊਂਡ ਓਵਰਆਲ ਲਾਈਕ ਕੋਈ ਸਾਡਾ ਵੈਜ ਇਸ਼ੂ ਹੀ ਨਹੀਂ ਹੋਇਆ, ਕਰਕੇ ਉਹ ਵੀ ਪਹਿਲਾਂ ਸਾਰੇ ਕਾਉਂਸਲਰਸ ਦੀ ਸਲਾਹ ਲੈ ਕੇ ਹੁਣ ਉਹ ਵੀ ਜਿੱਦਾਂ ਸਿੱਖ ਗਏ, ਯੂ ਨੈਚੁਰਲੀ ਗੈਟ ਬੈਟਰ, ਹੈ ਨਾ, ਫਰਮ ਟਰਮ ਟੂ ਟਰਮ, ਉਹ ਵੀ ਕਾਫੀ ਸਿੱਖੇ. ਐਂਡ ਆਈ ਹੈਵ no issue saying ਜਿੰਨੀ funding city of Brampton ਨੂੰ ਮਿਲੀ ਆ in the last 6 years ਜਦੋਂ ਦੇ ਆਪਾਂ ਆਏ ਹਾਂ, I don't think any other mayor could have done it. ਜਿੰਨੀ social media ਤੇ CP24 ਤੇ week after week COVID ਦੇ ਦੌਰਾਨ LRT ਪਤਾ ਨਹੀਂ ਕਿੱਦਾਂ ਲਾ ਕੇ ਆ ਗਏ with a tunnel. ਆਪਾਂ ਸੁਪਨਾ ਵੀ ਨਹੀਂ ਲਾ ਸਕਦੇ ਕਿ Brampton ਦੇ ਵਿੱਚ tunneled LRT ਆਉਗੀ, right? med school ਆ ਗਿਆ, medical ਜਿਹੜਾ ਸਕੂਲ ਆ, ਬਹੁਤ ਲੋਕ ਕਹਿੰਦੇ ਸੀ ਸ਼ੁਰੂ ਨਹੀਂ ਹੋਣਾ. ਬਹੁਤ I'm like announce ਹੋ ਗਿਆ, like it's not made up, ਹੁਣ ਸ਼ੁਰੂ admission ਮਿਲ ਗਈ ਨੂੰ ਕਹੀ ਜਾਂਦੇ ਆ 50 ਸਾਲ ਲੱਗ ਜਾਣੇ ਆ. ਚਲੋ 10-15 ਸਾਲ ਤਾਂ ਲੱਗੂਗੇ, but at least ਆਪਾਂ ਮੈਡੀਕਲ ਸਕੂਲ ਦੇਖ ਲਿਆ, like these things take time, but ਜਿੰਨੇ times ਆਪਾਂ set ਕੀਤੇ ਆ it'll happen, right? ਇਹ ਕਾਫੀ aggressive ਨੇ ਆ. I know how he works behind closed doors. ਉਹ ਤਾਂ even more aggressive ਆ politicians and all. So I think he's done a very good
good job. And ਕਰਕੇ ਉਹ ਸਲਾਹ ਵੀ ਲੈਂਦੇ, there's no issue. ਜੇ ਕਰਕੇ ਮੈਂ ਦੇਖਿਆ ਲੜਾਈ ਉਹਦੇ ਨਾਲ ਵੀ ਕੀ ਹੁੰਦਾ ਲਾਸਟ ਟਰਮ, ਰਾਈਟ? ਤੁਹਾਨੂੰ ਪਤਾ ਸਾਡੀ ਬਹੁਤ ਲੜਾਈ ਰਹੀ। this term ਬਹੁਤ ਸਮੂਥ ਆ, ਕੰਮ ਹੋ ਰਿਹਾ ਤੇ ਆਪਾਂ ਫੋਕਸ ਕਰੀਏ delivering the best results for residents. ਮੇਰੇ ਸਵਾਲ ਥੋੜ੍ਹੇ ਜਿਹੇ ਜੰਪ ਇਨ ਹੋ ਗਏ ਜਦੋਂ ਤੁਸੀਂ ਕ੍ਰਿਕਟ ਸਟੇਡੀਅਮ ਦੀ ਗੱਲ ਕੀਤੀ। I know like cricket, like many ਕਮਿਊਨਿਟੀਜ਼ ਜਿਹੜੀਆਂ ਨੇ ਉਹ ਕ੍ਰਿਕਟ ਖੇਡਦੀਆਂ ਨੇ, ਪਰ ਜੇਕਰ ਆਪਾਂ ਕੰਪੇਅਰ ਕਰੀਏ ਸੌਕਰ ਦੇ ਨਾਲ, ਸੌਕਰ ਇਜ਼ ਗਲੋਬਲੀ ਹੈ ਨਾ, ਔਰ ਆਪਣੇ ਵਰਲਡ ਕੱਪ ਵੀ ਜਿਹੜਾ ਆ ਉਹ ਹੋ ਰਿਹਾ ਆ ਹੈ ਨਾ। ਕ੍ਰਿਕਟ ਨੂੰ ਇੰਨਾ ਜ਼ਿਆਦਾ ਪ੍ਰਮੋਟ ਕਰਦਾ ਬਰੈਂਪਟਨ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਸੌਕਰ ਨੂੰ ਥੋੜ੍ਹਾ ਪਿੱਛੇ ਰੱਖਿਆ ਜਾ ਰਿਹਾ। ਇਜ਼ ਦੇਅਰ ਐਨੀ ਕੋਈ ਪੋਸੀਬਿਲਿਟੀ ਵੀ ਆਪਾਂ ਸੌਕਰ ਨੂੰ ਵੀ, ਕਿਉਂਕਿ ਆਪਣੇ ਹੁਣ ਕੱਪ ਵੀ ਹੈਗਾ, ਕੋਈ ਬਰੈਂਪਟਨ ਦਾ ਕੋਈ ਪਲਾਨ ਹੈ ਕੱਪ ਨੂੰ ਲੈ ਕੇ, ਕੁਛ ਬਰੈਂਪਟਨ 'ਚ ਹੋਏਗਾ ਕੁਛ ਇੱਦਾਂ ਦਾ? No, I don't think we'll see. ਸਾਡੇ ਕੋਲ ਕੋਈ ਉਸ ਲੈਵਲ ਦਾ ਸਟੇਡੀਅਮ ਨਹੀਂ ਹੈਗਾ to manage World Cup. ਮੈਂ ਪੁੱਛਿਆ ਸੀਗਾ ਇਸ ਸਵਾਲ, that's why ਇਹਦੇ 'ਤੇ I know. ਪਰ ਕ੍ਰਿਕਟ ਨੂੰ ਟੈਨਸ਼ਨ ਤਾਂ ਮਿਲਦੀ ਕਰਕੇ ਇਹਦੀ ਵੇਟ ਲਿਸਟ ਹੀ ਇੰਨੀ ਜ਼ਿਆਦਾ ਆ। ਸੋ ਵੀ ਨੋ ਜਿਹੜੀ ਬਰੈਂਪਟਨ ਦੇ ਐਸੈਟਸ ਆ, ਭਾਵੇਂ soccer ਦੇ ਹੁਣ, baseball ਹੋਵੇ, any, cricket is the most in demand. So as soccer in demand ਹੈ ਨਹੀਂ ਕਰਕੇ ਸਾਡੇ enough fields ਆ। We have enough fields. ਤੇ ਆਪਾਂ ਦੋ ਹੋਰ ਥੋੜ੍ਹੇ ਜਿਹੇ ਹਾਇਰ ਲੈਵਲ ਦੇ ਬਣਾ ਰਹੇ ਹਾਂ ਐਟ ਗੋਰ ਮੈਡਲਸ। ਸੋ ਉਹਦੇ ਵਿੱਚ ਥੋੜ੍ਹੀ ਜਿਹੀ ਕਮੀ ਹੈਗੀ ਹੈ, ਜਿਹੜੇ ਪ੍ਰੋਪਰ ਹਾਈ ਐਂਡ ਫਿਲਡਸ ਆ ਫॉर ਮੋਰ ਨੈਸ਼ਨਲ ਸਟਾਈਲ, ਨੈਸ਼ਨਲ ਟੂਰਨਾਮੈਂਟਸ ਐਂਡ ਮੈਚਸ, ਉਹਨਾਂ ਵਾਸਤੇ ਆਪਾਂ ਗੋਰ ਮੈਡਲਸ ਬਣਾ ਰਹੇ ਹਾਂ। ਅਤੇ ਜਿਹੜਾ ਕਬੱਡੀ ਸਟੇਡੀਅਮ ਵੀ ਆ ਉਹਦੇ ਵਿੱਚ ਐਜ਼ ਆਫ ਨਾਓ, ਹੋਪਫੁਲੀ ਇਟ ਗੈਟਸ ਅਪਰੂਵਡ ਦ ਵੇ ਇਟ ਇਜ਼, ਉਹਦੇ ਵਿੱਚ ਵੀ ਸੌਕਰ ਐਟ ਅ ਮੋਰ ਨੈਸ਼ਨਲ ਜਿਹੜੇ ਰੈਗੂਲੇਸ਼ਨ ਦਾ ਉਹਦੇ ਮੁਤਾਬਕ they'll be able to play there. Talent ਬਰੈਂਪਟਨ ਤੋਂ ਬਹੁਤ ਆਇਆ ਸੌਕਰ ਲਈ, ਟੀਬਾ ਹਚਿਸਨ, ਆਪਾਂ ਦੇਖਦੇ ਜਿਹੜੀ ਨੈਸ਼ਨਲ ਸੌਕਰ ਟੀਮ ਆ ਉਹਦੇ ਵਿੱਚ ਕਿੰਨੇ ਪਲੇਅਰ ਸੀਗੇ, ਪਰ ਉਹ ਡਿਮਾਂਡ ਜਿੰਨੀ ਸਪਲਾਈ ਆ, ਡਿਮਾਂਡ ਇਜ਼ ਪ੍ਰੀਟੀ ਮੈਚਿੰਗ ਹੈ ਨਾ। ਪਰ ਕ੍ਰਿਕਟ ਤਾਂ ਇਟਸ ਨਾਟ ਈਵਨ ਕਲੋਸ ਹੈ ਨਾ। ਸੋ ਉਹਦੇ 'ਤੇ ਇਸ ਕਰਕੇ ਕ੍ਰਿਕਟ 'ਤੇ ਜ਼ੋਰ ਹੈਗਾ ਆ। ਐਂਡ ਆਲ ਸੇ ਇਟਸ ਪ੍ਰੀਟੀ ਗਲੋਬਲ ਟੂ ਹੈ ਨਾ, ਜਿੱਦਾਂ ਕੈਨੇਡਾ ਮੇਬੀ ਨਾਰਥ ਅਮਰੀਕਾ ਦੇ ਵਿੱਚ ਨਹੀਂ ਹੈਗਾ as much as it should be, but other countries it's a global sport, so naturally if our residents want it and ਉਹ ਸਾਡੇ ਤੇ pressure ਪਾ ਰਿਹਾ, ਆਪਾਂ deliver ਕਰਨਾ ਹੈ। ਜਿਹੜਾ ਟੈਕਸ ਆ, ਪ੍ਰੋਪਰਟੀ ਟੈਕਸ ਆ, ਉਹ ਇਨਕਰੀਜ਼ ਹੋਇਆ ਹੈਗਾ ਹੈ ਨਾ। ਲਾਸਟ ਈਅਰ ਵੀ ਇਨਕਰੀਜ਼ ਕੀਤਾ ਤੇ ਇਸ ਸਾਲ ਵੀ ਇਨਕਰੀਜ਼ ਕੀਤਾ, I think 8.3 with the regional as well, with the region and school board. ਹਾਂਜੀ ਥੋੜ੍ਹਾ ਜਿਹਾ ਉਹਦੇ 'ਤੇ ਦੱਸੋ ਵੀ ਉਹ, ਕਿਉਂਕਿ ਹੁਣ ਇੱਕ ਤਾਂ ਆਪਾਂ ਨੂੰ ਪਤਾ ਵੀ ਕੰਮ ਹੈ ਨਹੀਂ ਗੇ, ਬਿਜ਼ਨਸ ਇਜ਼ ਵੈਰੀ ਸਲੋ, ਇੰਟਰਸਟ ਰੇਟ ਵੀ ਆ, ਸੈਕਿੰਡ ਹੁਣ ਇਹ ਵੀ ਅਪ ਹੋ ਗਿਆ, ਇਹਦਾ ਥੋੜ੍ਹਾ ਜਿਹਾ। ਸੋ ਇਟਸ ਅ ਵੈਰੀ ਗੁੱਡ ਕੁਐਸਚਨ, ਕਰਕੇ ਜਦੋਂ ਆਪਾਂ ਵੀ ਬਾਹਰ ਜਾ ਰਹੇ ਹਾਂ we're hearing a lot, ਪਰ ਮੈਂ context ਥੋੜ੍ਹਾ ਜਿਹਾ ਦਿੰਦਾ so people know ਸਾਡੇ ਮਨ ਦੇ ਵਿੱਚ ਕੀ ਸੀਗਾ ਜਦੋਂ ਆਪਾਂ ਡਿਸੀਜਨ ਲਈ ਆ back late end of last year. So ਜਦੋਂ ਕੋਵਿਡ ਦੇ ਦੌਰਾਨ ਆਪਾਂ ਪ੍ਰੋਪਰਟੀ ਟੈਕਸ ਉਦੋਂ 0% ਤੇ ਸੀਗੇ from the city side, right? ਇਸ ਸਾਲ ਆਪਾਂ ਅਪਰੂਵ ਕੀਤਾ end of last year for this year. ਜਿਹੜਾ major portion ਉਹਦਾ ਸੀਗਾ was the region appeals increase in the police, right? ਆਪਾਂ ਕਹਿ ਰਹੇ ਆ ਪੁਲਿਸ ਬਜਟ ਸੀਗਾ। ਲਾਸਟ ਈਅਰ ਵੀ ਸਿਟੀ ਦਾ 3.7 ਪੋਰਸ਼ਨ ਸੀਗਾ ਜਾਂ ਨਹੀਂ? I don't remember offhand right now, ਪਰ ਜਿਹੜਾ ਮੈਂ ਉਹ ਤੋਂ ਪਹਿਲਾਂ it was 0, ਸਾਡੇ 3 ਸਾਲ ਇਕੱਠੇ 0 ਸੀਗਾ ਸਿਟੀ ਆਫ ਬਰੈਂਪਟਨ ਦਾ ਪੋਰਸ਼ਨ, ਕਰਕੇ mayor ran on that as well, ਹੈ ਨਾ। ਤੇ so we held it, but ਇਸ ਸਾਲ ਦਾ was a police budget, ਜਿਹੜਾ region appeal ਆ ਉਹਨੇ record amount of police officers hire ਕੀਤੇ, and ਸਾਨੂੰ ਉਸ last year ਉਹ decision ਸਹੀ ਲੱਗੀ ਸੀਗੀ ਕਰਕੇ extortion ਦਾ ਬਹੁਤ ਵੱਡਾ ਮੁੱਦਾ ਸੀਗਾ at that point, and ਬਾਰ we were hearing at the doors auto theft, extortion, ਸਾਨੂੰ property tax ਸਾਨੂੰ ਉਹ bigger issue ਲੱਗ ਰਿਹਾ ਸੀਗਾ। ਤੇ and this is where I take ownership. ਉਹ prediction ਹੀ ਰਹੀ ਸੀਗੀ ਕਿ ਟੈਰਿਫ ਆ ਜਾਣੇ ਆ, ਰਾਈਟ? ਤੇ ਇਕਾਨਮੀ ਨੇ ਰਿਕਵਰ ਨਹੀਂ ਕਰਨਾ ਇਸ ਸਾਲ। ਸਾਨੂੰ ਜੋ ਸਾਰੇ ਫੋਰਕਾਸਟ ਸੀਗੇ, ਸਾਰਾ ਕੁਛ ਸੀਗਾ, it was we're on the way to a recovery, although interest rates ਵੀ ਘਟਾਏ ਸੀਗੇ, and so ਸਾਡੇ ਦਿਮਾਗ ਦੇ ਵਿੱਚ ਇਹ ਸੀਗਾ ਕਿ we'll be able to handle these, ਹੈ ਨਾ। so ਆਪਾਂ ਉਦੋਂ ਜਿਹੜਾ ਬਜਟ ਪਾਸ ਕੀਤਾ, now you're seeing
ਹੁਣ ਬਾਅਦ ਕੀ ਹੋਇਆ tariffs ਹੋਇਆ economy has not recovered and we can't go back and change the budget so mayor ਨੇ ਹੁਣ already cuts ਕੀਤੇ ਸਾਡੇ ਕਈ projects delayed ਹੋ ਰਹੇ ਆ for this year ਹੁਣ budget ਜਿਹੜਾ ਹੋਇਆ ਹੁਣ maybe next 4 or 5 months ਉਹ pass ਹੋਗਾ so we're gonna see delays ਕਰਕੇ mayor ਨਹੀਂ ਚਾਹੁੰਦਾ increase ਹੋਵੇ or ਵੱਧ ਤੋਂ ਵੱਧ 0.5 or very low increase of it but who knew this tariff issue on ਕਿਉਂਕਿ ਜਦੋਂ ਆਪਾਂ decision ਬਣਾਇਆ ਸਾਨੂੰ ਸੀਗਾ listen everything's recovering ਆਪਾਂ ਐਤਕੀ ਕਰ ਲਈਏ right now's the time ਕਰਕੇ covid ਵਿੱਚ ਬਹੁਤ ਬੁਰਾ ਹਾਲ ਸੀਗਾ as well ਤੁਹਾਨੂੰ ਪਤਾ ਹੀ ਆ unfortunately tariff issue ਆ ਗਿਆ and ਇੱਦਾਂ ਨਹੀਂ ਹੈ if I could I'd change the budget right now ਹਨਾ so ਜਿੱਦਾਂ ਅੱਗੇ mostly ਸਾਰੇ ਕਹਿੰਦੇ ਆ ਵੀ 800 ਰੈਜ਼ੀਡੈਂਟ ਪਿੱਛੇ ਇੱਕ ਪੁਲਿਸ ਆਫਿਸਰ ਆ ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਟੋਰਾਂਟੋ ਚ 500 ਪਿੱਛੇ ਇੱਕ ਆ ਥੋੜਾ ਫਰਕ ਪਏਗਾ ਹਾਂਜੀ the goal is to get it very close and as ਕੀ ਤੁਹਾਨੂੰ ਪਤਾ record arrests ਵੀ ਹੋਇਆ last week it's unreal ਜਿੰਨੇ arrest ਹੋਏ and I will say this ਸ਼ਰਮ ਵਾਲੀ ਗੱਲ ਇਹ ਆ ਕਿ ਸਾਡੇ ਕਮਿਊਨਿਟੀ ਦੇ ਬੰਦੇ ਫੜ ਹੋ ਰਹੇ ਬਹੁਤ ਜ਼ਿਆਦਾ ਤੇ ਹਾਲੇ ਹੋਰ ਵੀ ਸਾਡੇ ਬੰਦੇ ਫੜ ਹੋਣੇ ਆ and it's very very sad to see ਪਰ ਇਹਦੀ ਲੋੜ ਵੀ ਬਹੁਤ ਸੀਗੀ and ਮੈਂ property tax ਮੁੱਦਾ I know we can work with crime ਦਾ ਮੁੱਦਾ was even too frustrating for me so property tax I think this year ਆਪਾਂ ਉਹਦੇ ਤੇ work ਕਰਾਂਗੇ but ਹੁਣ tariff ਦਾ ਵੀ ਥੋੜਾ ਜਿਹਾ positive ਕੱਲ੍ਹ announce ਹੋਇਆ ਜੇ ਉਹ ਹੋ ਗਿਆ then I know the economy will be on the way up ਤੁਹਾਨੂੰ ਪਤਾ Brampton full of trucking ਆ ਤੇ trucking as well ਬੁਰਾ ਹਾਲ ਕਿਉਂਕਿ tariff directly impact ਕੀਤਾ only trucking right and so it's unfortunate timing ਥੋੜੀ mess up ਹੋ ਗਿਆ and ਉਹਦੇ ਲਈ we take full ਜ਼ਿੰਮੇਵਾਰੀ like we couldn't have predicted it but you know naturally just ਸਾਨੂੰ ਪਤਾ ਹੁੰਦਾ ਇਹ ਹੋਣਾ we wouldn't have done the maybe would have ਥੋੜੇ ਜਿਹੇ ਅੱਧੇ ਇਸ ਸਾਲ ਕਰ ਲਏ police officers ਅੱਧੇ next year ਕਰ ਲਏ right ਪਰ ਸਾਨੂੰ ਲੱਗ ਰਿਹਾ ਸੀਗਾ ਤੇ ਉਦੋਂ ਸਾਰਿਆਂ ਨੂੰ ਲੱਗ ਰਿਹਾ ਸੀਗਾ at least ਤੁਸੀਂ admit ਕੀਤਾ I have no issue admitting it ਕਰਕੇ I see it on people's faces right ਮੈਨੂੰ ਪਤਾ ਹੈ ਜਦੋਂ ਮੈਂ ਬਾਹਰ ਜਾਂਦਾ right they're nice to me ਕਰਕੇ they're friends but ਮੈਨੂੰ ਪਤਾ ਸਾਰੇ struggle ਕਰ ਰਹੇ ਆ it's not easy and Brampton has been hit disproportionately because of trucking ਹਨਾ ਕਰਕੇ ਹੁਣ ਜੇ ਕੰਪਨੀਆਂ down ਆ naturally drivers ਨੂੰ load ਨਹੀਂ ਮਿਲ ਰਹੇ naturally ਉਹਨਾਂ ਦੇ payments ਜਿਹੜੇ ਆ ਉਹਦੇ ਤੇ affect ਹੋ ਰਿਹਾ so obviously we feel that and that's why ਆਪਾਂ motivate ਹੋ ਕੇ for next year we're gonna take that under advisement second question maybe ਤੁਸੀਂ ਉਹ ਬਿਲਕੁਲ ਨਾ ਲਾਈਕ ਕਰੋ ਜਿਹੜਾ ਮਾਈਨਰ ਵੇਰੀਐਂਸ ਦੀ ਫੀਸ ਆ ਕਾਫੀ ਹਾਈ ਹੋ ਗਈ ਆ 700 ਤੋਂ I think 11,000 ਤੱਕ ਚਲੇ ਗਈ ਆ So ਇਹਦੇ ਦੋ angles that we can look at one is ਬਹੁਤ ਹੀ ਜ਼ਿਆਦਾ changes ਆਪਾਂ ਕਰਨ ਲੱਗ ਪਏ ਸੀਗੇ city of Brampton ਦੇ ਵਿੱਚ ਹਨਾ and people were not too happy with all the changes all the time hana so ਉਹਦੇ ਲਈ obviously ਜੇ ਆਪਾਂ price increase ਕਰੋਗੇ ਆਪਾਂ ਫਿਰ disincentivize ਕਰਦੇ ਆ ਬੰਦਿਆਂ ਨੂੰ to go to committee of adjustment ਇੱਕ ਇਹ issue ਆ ਦੂਜਾ ਜੇ ਆਪਾਂ actual numbers ਤੇ ਦੇਖੀਏ ਉਹਦੀ ਆਪਾਂ property tax ਤੇ ਨਹੀਂ ਪਾਉਣਾ ਚਾਹੁੰਦੇ that was a argument that convinced me ਕਿਉਂਕਿ ਜੇ ਹੁਣ ਤੁਸੀਂ ਆ ਰਹੇ ਆ for a side entrance why should the property tax be subsidizing your cost hana and I actually believe with that ਜੇ ਤੁਸੀਂ ਚਾਹੁੰਦੇ ਕਰਨ ਨੂੰ then you should take the cost hana as a resident ਮੈਨੂੰ property tax I found that a convincing argument ਕਰਕੇ ਜਿਹੜੇ variances are they should cover for themselves and not the property tax so ਹੁਣ ਸਾਡਾ property tax ਤੇ ਜਿਹੜਾ ਭਾਰ ਆ ਉਹ ਕਾਫੀ ਘੱਟ ਜੂਗਾ and ਜਿਹੜੇ variances ਚਾਹੁੰਦੇ ਆ ਜਿਹੜੇ discrepancy ਚਾਹੁੰਦੇ ਆ ਕਰਨ ਨੂੰ then they'll take it on so if you want it bad enough you'll pay for it and I could tell you people ਜਿਹੜੇ ਚਾਹੁੰਦੇ ਆ are paying for it ਮੈਂ ਆਪ ਕਿਸੇ ਦੀ I just helped somebody recently ਉਹ ਤਾਂ ਕਹਿੰਦੇ I'm doing it I don't ਜੋ ਹੈਗਾ I think ਉਹ apply ਵੀ ਕਰ ਸਕਦੇ ਆ ਉਹਨੂੰ less pay ਕਰਨ ਦੇ ਲਈ ਪਹਿਲਾਂ try ਵੀ ਕਰ ਸਕਦੇ ਆ yes ਉਹ ਕਰ ਸਕਦੇ it depends on the nature ਹਨਾ ਕਿ ਕਿੱਦਾਂ ਕੀ ਆ ਜਿਹੜੇ ਭਾਜੀ ਸੀ not a big house or nothing but their deck was crazy ਜਿੱਦਾਂ ਉਹ ਚਾਹੁੰਦੇ ਆ big deck that's it they want it they'll pay for it everybody's happy ਹਨਾ ਚਲੋ that's it quick question food truck ਵੀ ਕਾਫੀ ਤੁਸੀਂ ਹੁਣ ਸਟ੍ਰਿਕਟ ਕੀਤੇ ਹੋਏ ਉਹਨਾਂ ਦੇ ਲਾਇਸੈਂਸਿੰਗ ਜਿਹੜੇ food truck ਚੱਲ ਵੀ ਰਹੇ ਆ ਉਹਨਾਂ ਦਾ ਵੀ ਉਹ ਵੀ ਥੋੜਾ ਜਿਹਾ ਕਲੀਅਰ ਕਰੋ ਵੀ ਕੀ ਚੱਲ ਰਿਹਾ ਸਿਟੀ ਦੇ ਵਿੱਚ no ਇਹਦੇ ਵਿੱਚ was another solution where we got everybody on the same page ਪਹਿਲਾਂ ਪਤਾ
any almost borderline, I don't know if it would all been legal. ਜਿਹੜੇ downtown councillors ਉਹ ਥੋੜ੍ਹੇ ਜਿਹੇ ਜ਼ਿਆਦਾ ਤੰਗ ਹੋ ਗਏ ਸੀਗੇ no naturally you know some of the issues key issues ਹੈਗੇ ਆ so ਆਪਾਂ ਹੁਣ cap ਕਰਤੇ ਆ right so at least we're starting a cap and then restaurants to distance ਆਪਾਂ ਲਾ ਕੇ ਆ ਗਿਆ okay so ਜਿਹੜੇ warehouses ਦੇ ਵਿੱਚ ਉਹ they're okay for now but ਦੋ ਇਹਦੇ ਵਿੱਚ two issues ਆ ਜਿਹੜੇ ਹੁਣ food truck ਵਾਲੇ ਆ right only investment ਕੀਤੀ ਹੁੰਦੀ ਆ I know some of them personally right and I know and they're not going to be upset if I say single mothers now right so like we're not there to screw them but some restaurant all of the ones I'm thinking of they're all guys pravine right they want to affect be bahut ho raha right so I thought a fair solution just with saare ne saath dita to legally sadi legal counsel ਕਹਿੰਦੀ this is good we can work with this cap them so ਜਿੱਥੇ ਫੂਡ ਟਰੱਕ ਹੁੰਦਾ ਉੱਥੇ ਵਾਸ਼ਰੂਮ ਹੋਣਾ ਜ਼ਰੂਰੀ ਹੈ no ਉਹ ਜ਼ਰੂਰੀ ਨਹੀਂ ਹੈਗਾ but some of them have like key to the gas station ਦੇ ਵਿੱਚ right but ਆਪਾਂ food premises ਤੋਂ 50 meters ਦੀ distance ਰੱਖੀ ਹੋਈ ਆ right which has affected some of them already and then ਆਪਾਂ ਕਈਆਂ ਨੂੰ like warehouses areas ਉੱਥੇ ਬਾਲੀ ਪ੍ਰੋਬਲਮ ਨਹੀਂ ਹੈਗੀ so ਆਪਾਂ ਥੋੜ੍ਹਾ ਜਿਹਾ ਦੋਨੋਂ sides ਨਾਲ ਕੰਮ ਕੀਤਾ on that one and then ਹੌਲੀ ਆਪਾਂ ਚਾਹੁੰਦੇ ਆ ਕਿ slow organic growth ਹੋਵੇ restaurant industry ਨੂੰ ਨਾ ਬਾਲਾ affect ਹੋਵੇ and it is affecting them so I think ਆਪਾਂ ਸਾਨੂੰ ਲੋੜ ਸੀਗੀ ਥੋੜ੍ਹਾ ਜਿਹਾ ਨੱਥ ਪਾਉਣ ਨੂੰ for sure that's good ਤੁਸੀਂ ਜਿੰਨੀ ਟਰਮ ਹੁਣ ਸਰਵ ਕੀਤਾ ਕੋਈ ਇੱਦਾਂ ਦਾ ਡਿਸੀਜ਼ਨ ਜਿਹਨੂੰ ਰਿਗਰੈਟ ਕੀਤਾ ਹੋਵੇ ਵੀ ਯਾਰ ਇਹ ਮੇਰੇ ਕੋਲੋਂ ਹੋ ਗਿਆ I shouldn't done property tax just because tariffs and all trucking Brampton residents nu kafi hoya so we couldn't have predicted it then but I will say that one for sure right now ohi jira I guess karke that's the most recent thing main idda nahi kahunga I wouldn't have done it I would have been more mindful karke police ਦੀ ਵੀ ਲੋੜ ਸੀਗੀ right but maybe I would have ਜੇ ਸਾਨੂੰ ਪਤਾ ਹੁੰਦਾ ਇਦਾਂ ਲੇਟ ਐਡਵੋਕੇਸੀ ਸਟਾਰਟ ਕੀਤੀ ਨਹੀਂ I would say ਜੇ ਸਾਨੂੰ ਪਤਾ ਹੁੰਦਾ ਇਦਾਂ ਦਾ ਸਾਲ ਹੋਣਾ ਫਿਰ ਆਪਾਂ ਕਹਿਣਾ ਸੀਗਾ promise ਨੂੰ help ਕਰਨੇ ਨੂੰ to hire the police officers ਹੈ ਨਾ but ਥੋੜ੍ਹਾ ਜਿਹਾ I never saw this coming ਹੈ ਨਾ and I don't know if I could have seen it coming but ਹੁਣ ਥੋੜ੍ਹਾ ਜਿਹਾ regret feel ਹੁੰਦਾ but not in hiring the police officer but ਸ਼ਾਇਦ ਸਾਨੂੰ advocate ਹੋਰ ਕਰਨਾ ਚਾਹੀਦਾ ਸੀਗਾ to the province to even though they don't carry the cost but ਕੋਈ creative solution right but if I still have to pick I still pick the police officers right now karke oh bahut bura haal ho gaya sega with the auto theft and extortion and hun you know ਆਪਾਂ ਜਾਂਦੇ ਵੀ ਆ ਬਾਹਰ and people feel ਕਰਦੇ ਆ ਕਿ police ਆਪਣਾ ਕੰਮ ਕਰਦੀ ਆ like I don't get complaints about the police you know whether it's speeding auto theft ਆਪ ਥੋੜ੍ਹੇ ਜਿਹੇ ਲੋਕ feel ਕਰਦੇ they're not down 100% they ਸਾਡੇ you know you got to remember ਸਾਡੀ population ਵੀ 8 ਲੱਖ ਆ ਪਰ ਸਾਰੇ feel ਕਰਦੇ ਫਰਕ ਹੈਗਾ ਆ 8 ਲੱਖ ਹੈ ਜਾਂ 1.2 ਆ ਨਹੀਂ 1.2 ਆ with Mississauga ਕਹਿੰਦੇ ਰਹਿੰਦੇ ਆ yeah a region appeal but ਸਾਡਾ 8 ਲੱਖ ਆ yeah and there's always different numbers stats can the different this idea but Twitter they officially ਆਪਾਂ ਮਨਾਇਆ ਸੀਗਾ the 8 lakh just a few months ago right and then so but it's I guess it was a tough decision I don't know if I'll use the word regret but very very tough decision ਉਸ ਤੋਂ ਇਲਾਵਾ not too much I think we've had some good results and I think everything's going pretty good ਚਲੋ ਫਿਊਚਰ ਦੀ ਥੋੜੀ ਗੱਲ ਕਰ ਰਹੇ ਹਾਂ ਲੈਟਸ ਟਾਕ ਦ ਵਿਜ਼ਨ ਤੁਸੀਂ ਅੱਜ ਤੋਂ 5 ਸਾਲਾਂ ਦੇ ਵਿੱਚ ਬਰੈਂਪਟਨ ਨੂੰ ਕਿੱਥੇ ਦੇਖਦੇ ਆ ਤੇ ਕੋਈ ਐਸਾ ਬਿਗ ਸਟੈਪ ਸਿਟੀ ਜਾਂ ਤੁਹਾਡੇ ਵੱਲੋਂ ਚੱਕਿਆ ਜਾ ਰਿਹਾ hopefully next term my deputy mayor ਰਹੂੰਗਾ next term next term and so mayor ਨਹੀਂ ਆ ਸਕਦਾ no mayor ਸਾਡਾ friend ਆ ਤੁਸੀਂ already ਸਵਾਲ ਪੁੱਛ ਲਿਆ ਕਿ ਸਾਰੇ ਕਹਿੰਦੇ close ਆ ਆਪਾਂ ਇੱਦਾਂ ਨਹੀਂ ਸੋਚਾਂਗੇ ਕਰਨ ਨੂੰ so hopefully next term we come back ਮੈਂ ਚਾਹੁੰਦਾ ਸਾਡੇ ਜਿਹੜੀ ਇੰਡਸਟਰੀ ਆ we're getting results in medical science ਮੈਂ ਚੇਅਰ ਕਰਦਾ ਮੈਡਟੈਕ ਟਾਸਕ ਫੋਰਸ ਅਤੇ ਮੈਂ ਚਾਹੁੰਦਾ ਬਰੈਂਪਟਨ ਨੂੰ ਮੈਡੀਕਲ ਟੈਕਨੋਲੋਜੀ ਲਈ ਐਂਡ ਸਾਈਬਰ ਸਿਕਿਉਰਿਟੀ ਲਈ we become a hub for that ਕਰਕੇ ਜਿੱਦਾਂ ਤੁਸੀਂ already ਆਪਾਂ ਜ਼ਿਕਰ ਕੀਤਾ ਪਹਿਲਾਂ
Jira Brampton is known as a transportation hub, but transportation, the future isn't looking the brightest, है ना? And that's not all financial. Technology भी बहुत आ रही है where है ना affect होना. So साਡਾ med school आ गया, एक cyber security ਦੀ campus ਦੀ ਵੀ ਗੱਲਬਾਤ ਚੱਲਦੀ ਹੈ. ਜੇ ਆਪਾਂ ਉਹ ਦੋਨੋਂ ਚੀਜ਼ਾਂ ਲੈ ਕੇ ਆਗੇ, at least ਜਿਹੜੇ ਸਾਡੇ residents ਆ ਉਹਨਾਂ ਨੂੰ options ਰਹੋਗੀਆਂ for the future. So ਮੈਂ ਇਹ portfolios next term grow ਕਰਨਾ ਚਾਹੁੰਦਾ ਹਾਂ. Really start ਆਪਾਂ ਸਾਡੇ seniors ਲਈ ਖਾਸ ਕਰਕੇ ਬਹੁਤ ਕੁਛ ਕੀਤਾ ਆ. ਤੁਹਾਨੂੰ ਪਤਾ 65 and up community center free, 65 and up buses free, right? ਹੁਣ ਮੈਂ ਚਾਹੁੰਦਾ ਸਾਡੇ ਜਿਹੜੇ youngsters ਆ ਉਹਨਾਂ ਲਈ ਥੋੜੇ ਉਹਨਾਂ ਦੇ career wise ਸਾਰਾ ਕੁਛ ਆਪਾਂ set up ਕਰੀਏ. It'll take time, but I just want to get the framework ready for them. ਤੁਹਾਡੀ ਸੈਂਡਲਵੁੱਡ ਟੌਰਬਰਮ ਵਾਲੀ ਜਿਹੜੀ ਪਾਰਕ ਆ ਉਹ ਕਦੋਂ ਕੁ ਬਣਨੀ ਸ਼ੁਰੂ ਹੋ ਜਾਏਗੀ? ਉਹ probably by next month. ਉਹ ਥੋੜ੍ਹਾ ਜਿਹਾ ਨਗਰ ਕੀਰਤਨ ਕਰਕੇ ਡਿਲੇਡ ਹੋ ਗਿਆ ਸੀਗਾ. ਜਾਂ ਉਹਨਾਂ ਨੂੰ ਸਪੇਸ ਦੀ ਲੋੜ ਸੀਗੀ ਉੱਥੇ. Otherwise they were supposed to start like that week or week after. So within a month ਉਹ ਸ਼ੁਰੂ ਹੋ ਜਾਣਾ. ਉਹ ਵੀ ਸਾਡੇ ਯੂਥ ਵਾਸਤੇ ਆ ਜ਼ਿਆਦਾ. ਪੂਰੀ ਟਰਮ ਪਿਛਲੀ ਤੇ ਕਿਹੜੇ ਸਟੈਪ ਨੂੰ ਲੈ ਕੇ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਐਜ਼ ਏ ਕਾਉਂਸਲਰ ਔਰ ਐਜ਼ ਏ ਡਿਪਟੀ ਮੇਅਰ ਔਰ ਐਜ਼ ਏ ਸਕੂਲ ਟਰਸਟੀ ਮੈਂ ਜਿਹੜਾ ਸਟੈਪ ਲਿਆ ਮੈਂ ਬਹੁਤ ਪ੍ਰਾਊਡ ਫੀਲ ਕਰਦਾ? ਐਜ਼ ਅ ਸਕੂਲ ਟਰਸਟੀ ਮੈਂ ਕਹੂੰਗਾ ਕਬੱਡੀ. ਮੈਨੂੰ ਬਹੁਤ ਸ਼ੌਂਕ ਸੀਗਾ. ਸਾਡੀ ਕਮਿਊਨਿਟੀ ਬਹੁਤ ਟਰਾਈ ਕੀਤਾ ਸੀਗਾ ਸਕੂਲ ਬੋਰਡ ਦੇ ਲੈ ਕੇ ਆਉਣ ਨੂੰ. ਐਂਡ ਦ ਫੈਕਟ ਆਈ ਕੈਨ ਸੇ ਮੈਂ ਪਹਿਲਾ ਬੰਦਾ ਸੀਗਾ ਜਿਹੜਾ outside of Asia ਕਹਿ ਲਓ ਜਿਹੜਾ ਸਕੂਲ ਬੋਰਡ ਦੇ ਵਿੱਚ ਕਿਸੇ ਸਕੂਲ ਦੇ ਵਿੱਚ ਲੈ ਕੇ ਆਇਆ ਕਬੱਡੀ. I was very proud of that. As a counselor ਮੈਂ ਕਹੂੰਗਾ ਜੇ ਮੈਂ ਜਿਹਦੇ ਵਿੱਚ ਮੇਰਾ ਸਭ ਤੋਂ ਜ਼ਿਆਦਾ ਰੋਲ ਰਿਹਾ ਐਜ਼ ਅ ਕਾਉਂਸਲ ਸਾਡੇ ਬਹੁਤ ਵਿਕਟਰੀਜ਼ ਆ LRT ਸਾਡੀ ਟ੍ਰਾਂਜ਼ਿਟ ਫੈਸਿਲਿਟੀ ਪਰ ਜਿਹੜੇ ਮੈਂ ਖਾਸ ਕਰਕੇ ਚੈਂਪੀਅਨ ਕੀਤੇ ਉਹ ਨਵਾਸ ਫॉर श्योर ਨਵਾਸ ਲੌਂਗ ਟਰਮ ਕੇਅਰ ਹੋਮ ਉਹ ਆ ਐਂਡ ਦੈਨ ਜਿਹੜਾ ਮੌਕਾ ਮੇਰੇ ਨੇ ਦਿੱਤਾ ਬਰੈਂਪਟਨ ਨੂੰ ਗਲੋਬਲੀ ਰਿਪਰੈਜ਼ੈਂਟ ਕਰਨ ਨੂੰ ਮੈਂ ਉਹ ਮਿਸ ਕਰ ਗਿਆ ਸੀਗਾ ਸੋ ਮੈਨੂੰ ਮੌਕਾ ਮਿਲਿਆ ਯੂਨਾਈਟਿਡ ਨੇਸ਼ਨਸ ਜਾਣ ਨੂੰ I've got the opportunity to go to G20 and not just Uda as a participant, right? As somebody who is talking about Brampton. Minu as a speaker lake aa reha. And that's a big honor for Brampton, a big honor for me. And then the third thing I would say is minu mauka milya to go to Harvard as well. Okay, so ਮੈਂ ਹਾਰਵਰਡ ਗਿਆ ਸੀਗਾ ਮੈਨੂੰ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਮਿਲ ਗਈ ਸੀਗੀ ਕੀ ਕਰ ਰਹੇ ਆ ਉੱਥੇ ਮੈਂ ਕੈਨੇਡੀ ਸਕੂਲ ਤੋਂ ਸਰਟੀਫਿਕੇਟ ਕਰ ਰਿਹਾ ਸੋ ਦੋ ਹਫ਼ਤੇ ਮੈਂ already ਲਾ ਕੇ ਆਇਆ and that was just personally maybe not but personally it was a very proud moment to be there from Brampton Punjabi. That's good. ਹੁਣ ਮੈਂ ਇੱਕ ਰੈਪਿਡ ਫਾਇਰ ਕਰਨਾ ਛੋਟਾ ਜਿਹਾ ਤੇ ਉਹ ਕੁਇਕ ਆਨਸਰ ਓਨਲੀ ਨੋ ਥਿੰਕਿੰਗ ਅਲਾਉਡ. Okay. Quick answer. That's the worst thing for a politician. Favorite Brampton restaurant? Avani. Okay. One politician you admire? I'd say Patrick. Okay. No thinking allowed. Yeah. Last book you read? Right now I'm reading a book on political economy and it's a textbook and I'm reading it. I just read it last night and I'm reading it. Yeah, that's my book. More policy. Bike lanes or more parking spots? Parking spots. I have to say parking spots. Yeah. One mistake that ਤੁਹਾਨੂੰ ਤੋਂ ਕੁਝ ਸਿੱਖਣ ਨੂੰ ਮਿਲਿਆ? I think driveways. If je main driveways kar dinda like I did RRL, then I would have made 9-10 very, very happy. So jida pehla like, you know, I would say driveways. I should have done it the same way as 9 and 10. Next 3 questions jede are definitely no thinking, okay? Name one West Brampton MP. Ruby Soda's coming to mind. Okay. Name one best Brampton MPPs. MPP Prab. Okay. Name one West Brampton councillor. Councillor Tur. Gurpratap. ਚਲੋ that's good. Thank you very much ਹਰਕਿਰਤ ਤੁਸੀਂ ਸਿੱਧੀ ਗੱਲਬਾਤ ਸਾਡਾ ਪੋਡਕਾਸਟ ਜੁਆਇਨ ਕੀਤਾ ਅਸੀਂ ਬੈਸਟ ਵਿਸ਼ੇਸ ਹੈ ਤੁਹਾਡੀ ਨੈਕਸਟ ਟਰਮ ਦੇ ਲਈ ਹੈ ਨਾ ਸਾਡੀ ਕਮਿਊਨਿਟੀ ਨੂੰ ਤੁਸੀਂ ਵਧੀਆ ਸਰਵ ਕਰ ਰਹੇ ਹੋ Thank you very much. Last ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? No, just thank you, Paji. I watch your podcast. I think you're doing a good service too. And thank you for everything you've been doing and thank you for everything you do for the community. Thank you very much.
ਆਈ ਹੋਪ ਤੁਸੀਂ ਸਾਡਾ ਪੋਡਕਾਸਟ ਜਿਹੜਾ ਉਹ ਇੰਜੋਏ ਕੀਤਾ ਹੋਵੇਗਾ। ਸੋ ਸਾਨੂੰ ਤੁਸੀਂ ਸਾਡੇ ਪੋਡਕਾਸਟ ਨੂੰ ਸ਼ੇਅਰ ਵੀ ਕਰ ਸਕਦੇ ਹਾਂ, ਲਾਈਕ ਵੀ ਕਰ ਸਕਦੇ ਹਾਂ, ਅਤੇ YouTube 'ਤੇ ਸਬਸਕ੍ਰਾਈਬ ਵੀ ਕਰ ਸਕਦੇ ਹਾਂ। ਸੋ ਮਿਲਦੇ ਹਾਂ ਅਗਲੇ ਪੋਡਕਾਸਟ ਦੇ ਵਿੱਚ। ਸਤਿ ਸ਼੍ਰੀ ਅਕਾਲ, ਥੈਂਕ ਯੂ ਵੈਰੀ ਮੱਚ।